जस टीवी देख रहे हो, मैं के पी सिंह टू द पॉइंट में सब का स्वागत करता है। पंजाब कांग्रेस विच बाकियां दी फेरिस्त लंबी होंदी जा रही है, तो फेरिस्त लंबी होंदे दे विचाले पंजाब दे असल मुद्दे पासे हो रहे हैं। पंजाब दे असल मुद्दे की गल घट हो रही है, पंजाब कांग्रेस के कलेश की गल ज़्यादा हो रही है। उस कलेश के विचाले कार्ड भी खेडे जा रहे, कोई दलित कार्ड खेड रहा है, कोई हिंदू कार्ड खेड रहा है, तो कोई ये कार्ड खेड रहा कि कैप्टन अमरिंदर सिंह 2022 नहीं चाहिए। तो बड़े सारे सवाल है, इन सारे सवालों के जवाब चाहिए है। तो वड्डा सवाल इको पुछांगे, बागियां बहाने कांग्रेस से की निशा ने? वड्डा सवाल जिहड़ा पुछांगे असीं, वड्डा सवाल असीं ये पुछांगे, पंजाब विच पए कलेश पिछे कांग्रेस का 2022 लई प्लान की है? इस प्लान नूं ध्यान नाल समझियो, प्लान की हैगा कांग्रेस का। तो खास मेहमान साडा मौजूद है, उन्होंने तारुफ करा रहे हैं फटाफट, तो उस तो बाद डिबेट शुरू करते हैं। रजीव भास्कर सीनियर जर्नलिस्ट ने, रजीव भास्कर का तकरीबन 3 दहाकों तो वादा तजर्बा है, तो रजीव भास्कर दिल्ली की पॉलिटिक्स में समझते हैं क्योंकि उत्थों फैसले होंगे है, तो पंजाब की पॉलिटिक्स में समझते, इस करके रजीव भास्कर सद्या, तो जोड़े इलाके बैठे है उत्थों ज़्यादा दबाव पै रहा है। रजीव भास्कर जी, थोड़ा बहुत स्वागत है। धन्यवाद जी। डॉक्टर मालती थापर ये कांग्रेस के बहुत ही सीनियर आगू ने, महिला पंजाब महिला कांग्रेस नाल वड्डे अहुदियां ते रहे है, तो साबका मंत्री ने, तो चार पीढ़ियां तो यह कांग्रेसी परिवार है, उन्हां नाल ये शमूलियत रखते हैं। डॉक्टर मालती थापर तो फ्रीडम फाइटर इन्हों का परिवार है, पर कांग्रेस के विच जिस तरीके नाल कलेश पिया होया उसकी गवाह डॉक्टर मालती थापर भी बहुत बार बने हैं, पर इन्होंने कदे पार्टी नहीं छड़ेगी, पार्टी पता नहीं क्यों नहीं छड़ते, मैं दिल्ली भी इन्होंने कई बार मिले। डॉक्टर मालती थापर तुहाडा बहुत स्वागत है। थैंक यू जी। जगतार संघेड़ा आम आदमी पार्टी स्पोक्सपर्सन है, जगतार संघेड़ा हरी जिते सरकारी अदारों में काम कर चुके हैं, उत्थे आम आदमी पार्टी दे इस सारे कलेश के विचाले जगतार संघेड़ा भी की समझ आता, तो कांग्रेस के कलेश विचाले जगतार संघेड़ा की समझ आता, इस करके सद संघेड़ा साहब तुहाडा बहुत स्वागत है जी। थैंक यू। के अमरदीप सिंह धारनी ये श्रोमणी अकाली दल स्पोक्सपर्सन है, नाल वकील भी है, तो पर इन्हां दी पार्टी भी वार वार हिली है, कई अकाली दल बन गए, लोगों को कई बार समझ नहीं आता कि असली अकाली दल कहड़ा है, बहुत सारे सवाल उठते हैं, पर हुण कांग्रेस के कलेश है, तो अकाली दल वार वार बोलता है कि ड्रामा ही करते पे है। ड्रामा समझने की कोशिश करांगे अकाली दल तो, ये जदों आपदे कलेश पैंदा उहनूं ड्रामा कहिंदे कि नहीं कहिंदे? अमरजीत सिंह धारनी सर, बहुत स्वागत है सर तुहाडा। सब तो पहला सवाल डॉक्टर मालती थापर तुहानूं करना चाहूँगा, डॉक्टर मालती थापर मेरे को लिस्ट तो बहुत लंबी है, पर मैं 10 नाम तुहानूं दस दिना, नवजोत सिंह सिद्धू, चंद सिंह चन्नी, सुखजिंदर सिंह रंधावा, प्रताप सिंह बाजवा, शमशेर सिंह दुल्लो, प्रगट सिंह, सुरजीत सिंह धमान, मदन लाल जलालपुर, फतेहजंग सिंह बाजवा, अश्विनी सेखड़ी, जे इन्हां विचों कोई तुहानूं नाम नहीं पसंद आएगा तो आप लिस्ट चो कढ दिंदे हुणे। डॉक्टर मालती डिबेट शुरू करन तो पहला, अच्छा तो ये सारे बागी क्यों हो रहे डॉक्टर मालती, तुहानूं कोई समझ आ रहा? बिल्कुल समझ आ रही है जी मैनू। हाँ। एक गल मैं तुहानू कहना चाहांगी, देखो पहला इन्हां नू बागी ना कहो तुसी, की कहिए दसो जेड़ा शब्द कहोगे मैं ओह बोल देना, बोलो इस डिफरेंस ऑफ ओपिनियन यू नो, कांग्रेस पार्टी दे विच सारे अपने चुने हुए नुमाइंदे हैगे है, सारियां दे अपने परिवार, एक परिवार होवे उहनां दे बंदियां दे आपस च ओपिनियन नहीं मिलदे, इत्थे भी डिफरेंस ऑफ ओपिनियन है पॉलिसीज दे उपर कह लो या कई होर इहो जे मामले जिस तरह की आपां डिस्कस करांगे उहनां दे विच कह लो कि जो ये एक्सपेक्ट करदे सीगे ਉਹ ਨਹੀਂ ਹੋਇਆ, ਇਸ ਕਰਕੇ ਡਿਫਰੈਂਸ ਆਫ ਓਪੀਨੀਅਨ ਕਰਕੇ ਆਪਣੀ ਗੱਲ ਕਰ ਰਹੇ ਆ। ਡਾਕਟਰ ਮਾਲਤੀ ਜਿਹੜੀ ਤੁਸੀਂ ਕਹਿ ਰਹੇ ਹੋ ਡਿਫਰੈਂਸ ਆਫ ਓਪੀਨੀਅਨ ਹੈ, ਮੈਂ ਮੰਨ ਕੇ ਚੱਲਾਂ ਕਿ ਕਾਂਗਰਸ ਪਾਰਟੀ ਵਿੱਚ ਇੰਟਰਨਲ ਡੈਮੋਕ੍ਰੇਸੀ ਬਚੀ ਹੈ? ਬਿਲਕੁਲ ਐਸੀ ਕੋਈ ਨਹੀਂ, ਇਸ 'ਚ ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੈਂ ਜੋ ਗੱਲ ਕਹਿਣਾ ਚਾਹੁੰਦੀ ਸੀਗੀ ਕਿ ਇਹ ਨੂੰ ਕਹਿੰਦੇ ਆ ਸਿਸਟਮ ਫੇਲਿਅਰ, ਇਹਨਾਂ ਨੂੰ ਪਹਿਲਾਂ ਬਾਹਰ ਨਹੀਂ ਜਾਣਾ ਚਾਹੀਦਾ ਸੀ, ਪਾਰਟੀ ਪਲੇਟਫਾਰਮ ਦੇ ਉੱਪਰ ਗੱਲ ਕਰਨੀ ਚਾਹੀਦੀ ਸੀ, ਪਰ ਆਈ ਐਮ ਸੌਰੀ ਟੂ ਸੇ ਕਿ ਸਿਸਟਮ ਫੇਲਿਅਰ ਕਰਕੇ ਇਹ ਪਾਰਟੀ ਪਲੇਟਫਾਰਮ ਤੇ ਉੱਪਰ ਇਕੱਠੇ ਨਹੀਂ ਅਸੀਂ ਇਹਨਾਂ ਨੂੰ ਕਰ ਸਕੇ, ਇਹਨਾਂ ਨੂੰ ਕੋਈ ਕਹਿ ਲਓ ਬੇਸ਼ੱਕ ਕਰੋਨਾ ਕਰਕੇ ਜਾਂ ਉਂਝ ਕਰਕੇ ਇਹ ਅਸੀਂ ਮੀਟਿੰਗਸ ਨਹੀਂ ਕਰ ਪਾਏ, ਪਰ ਫਿਰ ਵੀ ਅੱਜ ਜਿਹੜੀਆਂ ਆਪਾਂ ਮੀਟਿੰਗਸ ਕਰਦੇ ਹਾਂ ਆਨਲਾਈਨ ਹੋ ਸਕਦੀਆਂ, ਉਂਝ ਹੋ ਸਕਦਾ, ਸੋ ਦੈਟ ਵਾਸ ਯੂ ਨੋ ਆਵਰ ਸਿਸਟਮ ਫੇਲਿਅਰ ਕਿ ਜਿਨ੍ਹਾਂ ਨੂੰ ਕਿ ਬਾਹਰ ਆ ਕੇ ਪ੍ਰੈਸ ਦੇ ਵਿੱਚ ਆਪਣੀ ਗੱਲ ਕਰਨੀ। ਮੈਂ ਥੋੜਾ ਸਿੱਧਾ ਕਰ ਦਵਾਂ ਡਾਕਟਰ ਮਾਲਤੀ, ਆਵਰ ਸਿਸਟਮ ਫੇਲਿਅਰ ਜਾਂ ਆਵਰ ਕੈਪਟਨ ਫੇਲਿਅਰ, ਕੈਪਟਨ ਫਰੋਮ ਪੰਜਾਬ ਐਂਡ ਕੈਪਟਨ ਫਰੋਮ ਦਿੱਲੀ? ਨੋ ਨੋ, ਆਈ ਡੋਨਟ ਐਗਰੀ ਵਿਦ ਯੂ, ਇਹ ਕੈਪਟਨ ਫੇਲਿਅਰ ਨਹੀਂ ਹੈ, ਇਹ ਪਾਰਟੀ ਦਾ ਫੇਲਿਅਰ ਹੈ। ਓਕੇ, ਦੇਖੋ ਜੋ ਵੀ ਪਾਰਟੀ ਕਾਂਗਰਸ ਪਾਰਟੀ ਹੈ ਉਹੀ ਹੀ ਸੀਐਮ ਬਣਾਉਂਦੀ ਹੈ ਔਰ ਉਹੀ ਹੀ ਲੋਕਾਂ ਨਾਲ ਵਾਅਦੇ ਕਰਦੀ ਹੈ, ਉਹੀ ਐਮਐਲਏਸ ਨੂੰ ਟਿਕਟ ਦਿੰਦੀ ਹੈ, ਸੋ ਕੈਪਟਨ ਫੇਲਿਅਰ ਨਹੀਂ ਹੈ, ਸੀਐਮ ਫੇਲਿਅਰ ਨਹੀਂ ਹੈ, ਦਿਸ ਇਜ਼ ਅ ਪਾਰਟੀ ਫੇਲਿਅਰ। ਮੈਂ ਸਵਾਲ ਹੋਰ ਸਿੱਧਾ ਕਰ ਦੇਣਾ, ਪਾਰਟੀ ਕਪਤਾਨ ਦਾ ਫੇਲਿਅਰ ਹੈ? ਨਹੀਂ, ਆਈ ਡੋਨਟ ਥਿੰਕ ਸੋ, ਹੀ ਇਜ਼ ਫੇਲਿਅਰ, ਹੀ ਇਜ਼ ਆਈ ਸ਼ੁਡ ਸੇ ਕਿ ਸਭ ਤੋਂ ਅੱਛੇ ਐਡਮਿਨਿਸਟ੍ਰੇਟਰ ਰਹੇ ਹੈ, ਕਾਮਨ ਪਰਸਨ ਲਈ ਠੀਕ ਰਹੇ ਹੈ, ਪਰ ਕੁਝ ਮਾਮਲਿਆਂ ਦੇ ਵਿੱਚ
साढ़े चार साल इन्हों के किए गए क्रम कम जेड़े सी जिवें बहबला कांड होया कोटपुरा गोली कांड होया या कुछ इन्हों गल्लां दे फेलियर करके जी कैप्टन की जेडे सारे काम किए हुए सी ना जी चीफ मिनिस्टर के सारे काम किए हुए सी मिट्टी हो गए स्वाह हो गए जी प्लेटफॉर्म दिंदा इन्हां दी गल्लां सुनदा और इन्हों बागी जिन्हों तुसीं बागी कहने हो मैं नहीं कहती मैं तो यह कहनी हूँ डिफरेंस ऑफ ओपीनियन है क्योंकि तुसीं एक गल सुनो अगर मैं रिप्रेजेंट कर दी हाँ मोगे मैं मोगे दे लैके मोगे दी वोटा लैके आनी है बनती है उन्होंने लोगों मैं प्रोमिस कर दी है या मैं उस वक्त अपने लोगों कोई प्रोमिस कर दी है कि मैं फुलफिल करांगी जे मैं वो नहीं कर सकती तो तुसीं दसो कि मैं लोगों के दोबारा जा सकांगी सो उन्होंने सारे की परसनल यह गल है कि हुण इलेक्शन आने वाली है कोशिश है अज भी लगता जगतार सिंह जिहड़ा कि पंजाब दे मुद्दियां नूं डीरेल करके कांग्रेस आपदा मुद्दा अगे रखती भी साडा कलेश बहुत आ भाई घरे पंजाब वाले हो साडे नाल तुसीं हो जाओ 2022 विच सानूं फिर चेता दो ये कलेश तां मुका देना तुहाडे मुद्दे फिर 2027 विच हल कर देवांगे संगेड़ा साहब देखो देखण नूं तां केपी सिंह जी सामने दिस ही रहा ना जो कुछ हो रहा है कि एक धिर विचों पार्टी दे विचों मतलब एक व्यक्ति की ढिल मठ दस के आप मूहरे होना चाहती है कि नहीं हुण असीं मसले हल कर दांगे लोग कहने सिधरे थोड़ो आ लोग जिहड़े आ पंजाब दे लोग बड़े सुचेत वोटर है ਕੀਤਾ ਕੁਛ ਵੀ ਨਹੀਂ ਹੈ ਜਿੱਦਾਂ ਮੈਂ ਡਾਕਟਰ ਮਾਲਕ ਨੇ ਮਾਲਦੀ ਥਾਪਰ ਕਹਿ ਰਿਹਾ ਸੀਗੇ ਵੀ ਜਿਹੜੇ ਅਸੀਂ ਕੰਮ ਕੀਤੇ ਸੀ ਉਹ ਵੀ ਮਿੱਟੀ ਹੋ ਗਿਆ ਕੀਤਾ ਹੀ ਕੁਛ ਨਹੀਂ ਹੈ ਇੱਕ ਸਿਰਫ ਕਿਸਾਨ ਕਰਜ਼ਿਆਂ ਨੂੰ ਟੱਚ ਕੀਤਾ ਆ ਨਹੀਂ ਤਾਂ ਕਿੰਨੇ ਵਾਅਦੇ ਕੀਤੇ ਸੀਗੇ ਮਾਫੀਆ ਰਾਜ ਖਤਮ ਕਰ ਤੋਂ ਮੈਂ ਹੁਣ ਕੱਲਾ ਕੱਲਾ ਨਹੀਂ ਜਿਹੜਾ 6-7 ਤਰ੍ਹਾਂ ਦੇ ਮਾਫੀ ਚੱਲ ਰਿਹਾ ਉਹਦਾ ਜਿਹੜਾ 75-25 ਹੋ ਗਿਆ 75 ਸ਼ੇਅਰ ਇਹਨਾਂ ਦਾ ਹੋ ਗਿਆ 25 ਸ਼੍ਰੋਮਣੀ ਅਕਾਲੀ ਦਲ ਦਾ ਹੋ ਗਿਆ ਸ਼ੁਰੂ ਤੋਂ ਹੀ ਜਦੋਂ ਤੋਂ ਕਾਂਗਰਸ ਸਰਕਾਰ ਬਣੀ ਹੈ ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਹਮਾਇਤ ਨਾਲ ਬਣੀ ਆ ਭਾਜਪਾ ਦੇ ਕੇਂਦਰੀ ਆਗੂਆਂ ਨਾਲ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਬਹੁਤ ਵਧੀਆ ਰਿਲੇਸ਼ਨ ਨੇ ਅੰਦਰ ਖਾਤੇ ਜਿਹੜੀ ਉਹਨਾਂ ਦੀ ਅੰਡਰਸਟੈਂਡਿੰਗ ਹੈਗੀ ਆ ਉਹ ਕਹਿੰਦੇ ਤੁਹਾਡੇ ਐਮਐਲਏ ਤੁਹਾਡੇ ਸਭ ਤੋਂ ਪਹਿਲਾਂ ਲਿਖ ਕੇ ਦਿੱਤਾ ਸੀ ਕਿ ਸਾਡੀ ਸੁਣੀਤਾ ਸਾਹਿਬ ਅਕਾਲੀਆਂ ਦੀ ਜ਼ਿਆਦਾ ਰਹੀ ਆ ਹੁਣ ਵੀ ਉਹ ਪਿਛਲੇ ਆ ਰਹੇ ਨੇ ਸੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ ਇਹ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਹੀ ਇਜ਼ ਟੋਟਲ ਫੇਲਿਅਰ ਕਾਂਗਰਸ ਪਾਰਟੀ ਇਜ਼ ਟੋਟਲ ਫੇਲਿਅਰ 150 ਦੇ ਕਰੀਬ ਕੇਪੀ ਸਿੰਘ ਜੀ ਇਹਨਾਂ ਦੇ ਲੀਡਰਾਂ ਨੂੰ ਜਾਂ ਕਰਪਸ਼ਨ ਦੇ ਕੇਸਾਂ 'ਚ ਬਲੈਕਮੇਲ ਕਰਕੇ ਜਾਂ ਡਰਾ ਕੇ ਭਾਰਤੀ ਜਨਤਾ ਪਾਰਟੀ ਆਪਣੇ ਆਪ 'ਚ ਲੱਗੀ ਆ ਠੀਕ ਬੋਲਿਆ ਉਹਨਾਂ ਨੇ ਠੀਕ ਹੈ ਸੰਗੜਾ ਸਾਹਿਬ ਤੁਸੀਂ ਕਹਿੰਦੇ ਹੋ ਕਿ ਇਹਨਾਂ ਦੇ ਕਪਤਾਨ ਦੀ ਆ ਜਿਹੜੀ ਸਿੱਧੀ ਗੱਲਬਾਤ ਹੈ ਬੀਜੇਪੀ ਨਾਲ ਉਹ ਕਹਿੰਦੇ ਤੁਹਾਡੇ ਕਪਤਾਨ ਦੀ ਸਿੱਧੀ ਗੱਲਬਾਤ ਬੀਜੇਪੀ ਨਾਲ ਵਾਪਸ ਆਉਂਗਾ ਸਰ ਤਾਰਨੀ ਸਾਹਿਬ ਕਲੇਸ਼ ਤੁਸੀਂ ਵੀ ਆਪਦਾ ਮਕਾਉਣਾ ਪਾਰਟੀ ਦਾ ਤੁਹਾਡੇ ਵੀ ਬਹੁਤ ਵਖਰੇਵੇਂ ਹੈਗੇ ਆ ਪਰ ਉੱਥੇ ਸੁਖਵੀਰਪਾਲ ਜੀ ਜੋ ਕਹਿੰਦੇ ਆ ਕਹਿੰਦੇ ਪਾਰਟੀ ਨੂੰ ਮੰਨਣਾ ਪੈਂਦਾ ਫਿਰ ਚਾਹੇ ਉਹ ਤੁਸੀਂ ਕਮੇਟੀਆਂ ਬਣਾ ਲਓ ਜੋ ਮਰਜ਼ੀ ਕਰ ਲਓ ਆਪਾਂ ਉੱਥੇ ਨਹੀਂ ਆਉਂਦੇ ਤਾਰਨੀ ਸਾਹਿਬ ਵਾਪਸ ਉੱਥੇ ਆ ਜਾਵਾਂਗੇ ਇਹ ਕਾਂਗਰਸ ਦੇ ਕਲੇਸ਼ ਤੋਂ ਤੁਹਾਨੂੰ ਕੀ ਸਮਝ ਆ ਰਿਹਾ ਕਿ ਇਹ ਸਾਰਾ ਕਲੇਸ਼ ਦਿਖਾ ਕੇ ਪੰਜਾਬ ਦੇ ਮੁੱਦਿਆਂ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਹੈ ਦੇਖੋ ਬਿਲਕੁਲ ਇਹੀ ਹੈਗਾ ਜੀ ਕਿ ਪੰਜਾਬ ਦੇ ਜਿੰਨੇ ਮੁੱਦੇ ਸੀ ਜੋ ਇਹਨਾਂ ਨੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ ਉਹ ਵਾਅਦਿਆਂ ਦੇ ਉੱਤੇ ਜਿਹੜੀ ਹੈਗੀ ਆ ਸਰਕਾਰ ਖੜ ਨਹੀਂ ਸਕੀ ਔਰ ਉਸ ਕਰਕੇ ਜਿਹੜਾ ਉਸ ਨੂੰ ਛੁਪਾਉਣ ਵਾਸਤੇ ਜਿਹੜਾ ਹੈਗਾ ਇਹ ਇਹਨਾਂ ਨੇ ਕਾਟੋ ਕਲੇਸ਼ ਪਾਇਆ ਵਾ ਔਰ ਇਸ ਕਾਟੋ ਕਲੇਸ਼ ਦੇ ਵਿੱਚ ਇਹ ਪਤਾ ਨਹੀਂ ਇਹ ਜਾਣ ਬੁੱਝ ਕੇ ਹੈਗਾ ਜਾਂ ਵਾਕਈ ਦੇਖੋ ਦੋ ਤਰੀਕੇ ਨਾਲ ਇਹਨੂੰ ਸੋਚਿਆ ਜਾ ਸਕਦਾ ਮੈਂ ਇਹ ਸਮਝਦਾ ਹੈਗਾ ਕਿ ਸ਼ੁਰੂਆਤ ਇਹ ਉਦੋਂ ਹੋ ਗਈ ਸੀ ਜਦੋਂ ਕੈਪਟਨ ਸਾਹਿਬ ਨੇ ਪਾਲਟੀ ਮਾਰ ਕੇ ਜਿਹੜਾ ਹੈਗਾ ਬਾਜਵਾ ਸਾਹਿਬ ਨੂੰ ਡਾਹਿਆ ਔਰ ਬਾਜਵਾ ਸਾਹਿਬ ਵੀ ਉਸੇ ਤਾਕਤ ਦੇ ਵਿੱਚ ਬੈਠੇ ਆ ਕਿ ਕੈਪਟਨ ਸਾਹਿਬ ਦਾ ਜਿਹੜਾ ਹੈਗਾ ਪਿੱਠ ਦੇ ਵਿੱਚ ਥੋੜੇ ਕਿਵੇਂ ਮਾਰੇ ਜਾਣ ਇਸੇ ਤਰ੍ਹਾਂ ਜਿਹੜਾ ਹੈਗਾ ਦੂਲੋ ਸਾਹਿਬ ਦੀ ਕਹਾਣੀ ਹੈਗੀ ਆ ਦੂਲੋ ਸਾਹਿਬ ਵੀ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਵੀ ਜੋ ਕੁਛ ਵਾਪਰਿਆ ਜੋ ਕੁਛ ਹੋਇਆ ਹਰੇਕ ਬੰਦਾ ਇਸ ਤਾਕਤ ਦੇ ਵਿੱਚ ਬੈਠਾ ਹੈਗਾ ਹੈ ਔਰ ਤੀਜੀ ਗੱਲ ਜਿਹੜੇ ਵੀ ਆਪਾਂ ਗੱਲ ਤੇ ਕਰੀਏ ਚਾਹੇ ਉਹ ਬਿਜਲੀ ਦੇ ਮੁੱਦੇ ਆ ਚਾਹੇ ਉਹ ਪਾਣੀਆਂ ਦੇ ਮੁੱਦੇ ਹੈਗੇ ਆ ਚਾਹੇ ਉਹ ਬਰਗਾੜੀ ਦੇ ਮੁੱਦੇ ਹੈਗੇ ਆ ਹਰ ਫਰੰਟ ਦੇ ਉੱਤੇ ਸਰਕਾਰ ਜਿਹੜੀ ਫੇਲ ਹੋਈ ਹੈ ਤਾਰਨੀ ਸਾਹਿਬ ਤਾਰਨੀ ਸਾਹਿਬ ਔਰ ਬਹਿਬਲ ਕਲਾ ਦੇ ਹਾਂਜੀ ਤਾਰਨੀ ਸਾਹਿਬ ਤੁਹਾਨੂੰ ਕਿਹੜਾ ਵੱਡਾ ਮੁੱਦਾ ਲੱਗਦਾ ਜਿਹੜਾ ਪੰਜਾਬ ਸਰਕਾਰ ਨੂੰ ਹੱਲ ਕਰਕੇ 2022 ਵਿੱਚ ਜਾਣਾ ਚਾਹੀਦਾ ਕਿਹੜਾ ਵੱਡਾ ਮੁੱਦਾ ਜੇ ਇੱਕ ਹੀ ਦੱਸ ਸਕਦੇ ਸਰ ਤਿੰਨ ਦੱਸ ਦਿਓ ਪਤਾ ਕੀ ਹੈ ਮੈਂ ਦੱਸਦਾ ਜੀ ਕਿ ਪੰਜਾਬ ਸਰਕਾਰ ਦੀ ਅੱਜ ਦੀ ਹਾਲਤ ਐਸੀ ਹੋਈ ਵੀ ਹੈਗੀ ਆ
ਦੇਖੋ ਜੇ ਘਰ ਦੇ ਵਿੱਚ ਸਾੜ ਸਤੀ ਹੋਵੇ ਪਾਪਾ ਫਾਈਨੈਂਸ਼ੀਅਲੀ ਕਮਜ਼ੋਰ ਹੋਈਏ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਕਿਸੇ ਵੀ ਤਰੀਕੇ ਦੇ ਨਾਲ ਉਹ ਜਿਹੜਾ ਹੈਗਾ ਘਰ ਆਪਣੇ ਆਪ ਨੂੰ ਪੁੱਲ ਓਵਰ ਕਰ ਸਕਦਾ। ਅੱਜ ਪੰਜਾਬ ਦੀ ਹਾਲਤ ਇਹੀ ਹੋਈ ਵੀ ਹੈਗੀ ਆ, ਕਾਕੇ ਦੇ ਥੱਲੇ ਪੰਜਾਬ ਦੱਬੀ ਪਈ ਹੈ, ਦੱਬਿਆ ਪਿਆ ਹੈਗਾ। ਔਰ ਤੁਸੀਂ ਦੇਖੋ ਕਿ ਸਰ ਤਿੰਨ ਮੁੱਦੇ ਦੱਸ ਸਕਦੇ ਹੋ ਧਾਰਨੀ ਸਾਹਿਬ, ਮੈਂ ਇੱਕ ਨਹੀਂ ਪੁੱਛ ਰਿਹਾ ਸਰ, ਤਿੰਨ ਮੁੱਦੇ ਦੱਸ ਸਕਦੇ ਹੋ ਜਿਹੜੇ ਹੱਲ ਕਰਕੇ ਪੰਜਾਬ ਸਰਕਾਰ ਨੂੰ ਇਲੈਕਸ਼ਨ ਵਿੱਚ ਜਾਣਾ ਚਾਹੀਦਾ, ਕਾਂਗਰਸ ਨੂੰ ਜਾਣਾ ਚਾਹੀਦਾ 2022 ਦੇ ਵਿੱਚ? ਇਸ ਟਾਈਮ ਤੇ ਪੰਜਾਬ ਸਰਕਾਰ ਦੀ ਹਾਲਤ ਇਹ ਹੈਗੀ ਆ ਕਿ ਕੋਈ ਵੀ ਮੁੱਦਾ ਜਿਹੜਾ ਹੈਗਾ ਇਹ ਲੋਕਾਂ ਦਾ ਹੱਲ ਕਰ ਨਹੀਂ ਸਕਦੇ। ਔਰ ਪੰਜਾਬ ਦੀਆਂ ਅਗਲੀ ਇਲੈਕਸ਼ਨ ਦੇ ਵਿੱਚ 2022 ਦੇ ਵਿੱਚ ਡਿਬੇਟ ਇਹੋ ਜਿਹੀਆਂ ਹੁੰਦੀਆਂ ਕਿ ਕਾਂਗਰਸ ਵਿੱਚ ਆਹ ਚਿਹਰੇ ਲੜਦੇ ਪਏ ਆ, ਪਰ ਇਹ ਚਿਹਰੇ ਲੜਦੇ ਪਏ ਆ ਪੰਜਾਬ ਲਈ ਲੜਦੇ ਪਏ ਆ ਜਾਂ ਕੁਰਸੀ ਲਈ ਲੜਦੇ ਪਏ? ਸਵਾਲ ਇਹੀ ਹੈ। ਵਾਪਸ ਆ ਰਹੇ ਬਾਗੀਆਂ ਬਹਾਨੇ ਕਾਂਗਰਸ ਦੇ ਕੀ ਨਿਸ਼ਾਨੇ? ਅਸੀਂ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪੰਜਾਬ 'ਚ ਪਏ ਕਲੇਸ਼ ਪਿੱਛੇ ਕਾਂਗਰਸ ਦਾ 2022 ਲਈ ਅਸਲ 'ਚ ਪਲਾਨ ਕੀ ਹੈਗਾ, ਉਸ ਪਲਾਨ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ। ਅਰਜੀ ਭਾਸਕਰ ਜੀ, ਜੇ ਸਰ ਤੁਹਾਨੂੰ ਪਲਾਨ ਸਮਝ ਆ ਰਿਹਾ ਤਾਂ ਕਿਰਪਾ ਕਰਕੇ ਮੈਨੂੰ ਵੀ ਦੱਸ ਦਿਓ ਸਰ, ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗ ਜੂਗਾ ਕਿ ਕਾਂਗਰਸ ਅਸਲ ਵਿੱਚ 2022 ਲਈ ਪਲਾਨ ਕੀ ਹੈਗਾ। ਕੈਪਟਨ ਅਮਰਿੰਦਰ ਸਿੰਘ ਨੂੰ ਬਦਲਣਾ, ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੈ ਜਿਹੜੀ ਉਹ ਕਬੂਲ ਨਹੀਂ ਹੈਗੀ ਇਹਨਾਂ ਸਾਰੇ ਜਿਹੜੇ ਵਿਰੋਧੀ ਸੁਰ ਵਾਲੇ ਨੇਤਾ ਹੈਗੇ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਜਾਂ ਪੰਜਾਬ ਦਾ ਦ੍ਰਿਸ਼ਟੀਕੋਣ ਇਹਨਾਂ ਨੇ ਬਦਲਣਾ, ਪੰਜਾਬ ਦੇ ਹੱਕ ਦੇ ਲਈ ਕੋਈ ਗੱਲ ਕਰਨੀ ਹੈ? ਅਰਜੀ ਭਾਸਕਰ ਜੀ। ਕੇਪੀ ਜੀ, ਤੁਸੀਂ ਬਹੁਤ ਵਧੀਆ ਗੱਲ ਕਹੀ ਕਿ ਪਹਿਲੇ ਤੁਸੀਂ ਅਮਰਜੀਤ ਸਿੰਘ ਨਾਲ ਸਵਾਲ ਪੁੱਛਿਆ ਕਿ ਏਦਾਂ ਦੇ ਕਿਹੜੇ ਤਿੰਨ ਮੁੱਦੇ ਨੇ ਜਿਨ੍ਹਾਂ ਨੂੰ ਹੁਣੇ ਕਾਂਗਰਸ ਸੋਲਵ ਕਰਦੇ ਤੇ ਉਹ ਸੱਤਾ 'ਚ ਆ ਸਕਦੇ ਨੇ। ਯਾਦ ਕਰੋ 2017 ਦੀ ਪੋਲੀਟੀਕਲ ਸਿਚੁਏਸ਼ਨ ਇਹ ਸੀਗੀ ਕਿ ਸਾਰੇ ਇਹ ਮੰਨਦੇ ਸੀਗੇ ਕਿ ਪੰਜਾਬ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਬਣੇਗੀ, ਔਰ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੇ ਬਾਜਵਾ ਉਹਨਾਂ ਦੀ ਧੌਣ 'ਤੇ ਗੋਡਾ ਰੱਖ ਕੇ ਆਪਣੀ ਹੈ ਜਿਹੜੀ PPCC ਦੀ ਪ੍ਰਧਾਨਗੀ ਅਤੇ CM ਦੀ ਪੋਸਟ ਵਾਸਤੇ ਇੱਕ ਆਪਣਾ ਹੱਕ ਲਿਆ ਸੀਗਾ, ਹੱਕ ਤਾਂ ਖੈਰ ਕੀ ਕਹਾਂਗੇ ਕਿ ਇੱਕ ਆਪਣਾ ਇੱਕ ਉਹਨਾਂ ਤੋਂ ਛਿਨ ਕੇ ਕੋਈ ਚੀਜ਼ ਲਿੱਤੀ ਸੀਗੀ। 2017 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ, ਪਰ ਕਾਂਗਰਸ ਨੇ ਜਿਹੜੇ ਮੁੱਦੇ ਛੇੜੇ ਸੀਗੇ, ਖਾਸ ਕਰਕੇ ਬਠਿੰਡਾ ਦਾ ਉਹ ਦਿਨ ਜਦ ਗੁਟਕਾ ਸਾਹਿਬ ਨੂੰ ਹੱਥ 'ਚ ਰੱਖ ਕੇ ਕੈਪਟਨ ਸਾਹਿਬ ਨੇ ਕੁਛ ਸੋਹਾਂ ਚੱਕੀਆਂ ਸੀਗੀਆਂ, ਜਿਹਦੇ ਵਿੱਚ ਦੋ ਮੇਨ ਮੁੱਦੇ ਸੀਗੇ, ਇੱਕ ਸੀਗਾ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦਾਂਗੇ, ਦੂਜਾ ਸੀਗਾ ਕਿ ਬਹਿਬਲ ਕਲਾ ਅਤੇ ਕੋਟਕਪੂਰਾ ਜਾਂ ਜਿਹੜਾ ਬੇਅਦਬੀ ਦੇ ਦੋਸ਼ੀ ਹੈਗੇ ਨੇ ਉਹਨਾਂ ਨੂੰ ਅੰਦਰ ਕਰਾਂਗੇ। ਉਸ ਜਿਹੜਾ ਕਲੇਮ ਕਰਦੇ ਟਾਈਮ ਕੁਛ ਨਾਂ ਵੀ ਲਿੱਤੇ ਸੀਗੇ ਉਹਨਾਂ ਨੇ ਕਿ ਵੀ ਮੈਨੂੰ ਪਤਾ ਇਹ ਲੋਕ ਉਹਨਾਂ ਦੇ ਪਿੱਛੇ ਹੈਗੇ ਅਤੇ ਅਸੀਂ ਇਹਨਾਂ ਨੂੰ ਅੰਦਰ ਕਰ ਦਾਂਗੇ। ਔਰ ਉਸ ਤੋਂ ਬਾਅਦ ਡਰੱਗ ਦੇ ਮੁੱਦੇ ਦੀ ਵੀ ਗੱਲ ਉਹਨਾਂ ਨੇ ਕੀਤੀ ਸੀਗੀ, ਪੰਜਾਬ ਵਿੱਚ ਜਿਹੜੇ ਡਰੱਗ ਦੇ ਵਾਸਤੇ ਰਿਸਪੋਂਸੀਬਲ ਆ ਉਹਨਾਂ ਨੂੰ ਅੰਦਰ ਕਰਾਂਗੇ। ਔਰ ਜਦ ਉਹਨਾਂ ਦੀ ਪਹਿਲੀ ਪ੍ਰੈਸ ਕਾਨਫਰੰਸ CM ਬਣਨ ਤੋਂ ਬਾਅਦ ਜਲੰਧਰ 'ਚ ਹੋਈ ਸੀਗੀ, ਉਹਦੇ ਵਿੱਚ ਪੱਤਰਕਾਰਾਂ ਨੇ ਸਵਾਲ ਉਹਨਾਂ ਨੂੰ ਪੁੱਛਿਆ ਸੀਗਾ ਕਿ ਵੀ ਕੀ ਜਿਹੜੇ ਦੋਸ਼ ਤੁਸੀਂ ਮਜੀਠੀਆ ਸਾਹਿਬ ਦੇ ਉੱਤੇ ਲਾਉਂਦੇ ਸੀਗੇ ਉਹਨਾਂ ਨੂੰ ਉਹਨਾਂ ਦੇ ਖਿਲਾਫ਼ ਕੋਈ ਐਕਸ਼ਨ ਲਓਗੇ? ਅਤੇ ਉਹਨਾਂ ਦਾ ਇਹ ਜਵਾਬ ਸੀਗਾ ਕਿ ਮੈਂ ਕਿਸੇ ਦੇ ਖਿਲਾਫ਼ ਕਿੱਦਾਂ ਕੋਈ ਐਕਸ਼ਨ ਲੈ ਸਕਦਾ ਜਦ ਤੱਕ ਕਿ ਮੇਰੇ ਕੋਲ ਕੋਈ ਸਬੂਤ ਨਹੀਂ ਹੈ। ਉਹਨਾਂ ਨੇ ਪੱਤਰਕਾਰਾਂ ਨੂੰ ਇਹ ਵੀ ਕਿਹਾ ਸੀਗਾ ਕਿ ਤੁਹਾਡੇ ਕੋਲ ਕੋਈ ਸਬੂਤ ਹੈਗੇ ਆ ਮਜੀਠੀਆ ਸਾਹਿਬ ਦੇ ਖਿਲਾਫ਼ ਤਾਂ ਸਾਨੂੰ ਦਿਓ। ਯਾਨੀ ਇੱਕ CM ਦਾ ਪੱਤਰਕਾਰਾਂ ਨੂੰ ਇਹ ਕਹਿਣਾ ਕਿ ਮਜੀਠੀਆ ਸਾਹਿਬ ਦੇ ਖਿਲਾਫ਼ ਤੁਹਾਡੇ ਕੋਲ ਕੋਈ ਸਬੂਤ ਹੈਗੇ ਤਾਂ ਸਾਨੂੰ ਦਿਓ, ਤਾਂ ਅਸੀਂ ਉਹਨਾਂ ਦੇ ਖਿਲਾਫ਼ ਐਕਸ਼ਨ ਲੈ ਸਕਦੇ ਹਾਂ, ਅਸੀਂ ਬਿਨਾਂ ਸਬੂਤਾਂ ਦੇ ਆਧਾਰ 'ਤੇ ਕੋਈ ਐਕਸ਼ਨ ਨਹੀਂ ਲੈ ਸਕਦੇ। ਯਾਨੀ ਇਲੈਕਸ਼ਨ ਤੋਂ ਪਹਿਲੇ ਦੀ ਉਹਨਾਂ ਦੀ ਜ਼ਬਾਨ, ਉਹਨਾਂ ਦੇ ਵਾਅਦੇ, ਉਹਨਾਂ ਦੇ ਐਲੀਗੇਸ਼ਨ ਕੁਛ ਹੋਰ ਸੀਗੇ। CM ਬਣਨ ਤੋਂ ਬਾਅਦ ਇਹ ਵੀ ਇਹ ਖਬਰ ਛੱਪੀ ਸੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਮਜੀਠੀਆ ਸਾਹਿਬ ਨੂੰ ਕਲੀਨ ਚਿੱਟ ਦਿੱਤੀ, ਪਰ ਅਗਲੇ ਦਿਨ ਹੀ ਉਹ ਮੁਕਰ ਗਏ ਸੀ ਵੀ ਕਲੀਨ ਚਿੱਟ ਕੋਈ ਨਹੀਂ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਸਬੂਤ ਪਾਏ ਗਏ ਤਾਂ ਇਹਦੇ ਐਕਸ਼ਨ ਲਵਾਂਗੇ। 2017 ਦੇ ਵਿੱਚ ਸੇਮ ਮੁੱਦੇ ਸੀਗੇ, 2019 ਦੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਵੀ ਬੇਅਦਬੀਆਂ ਦਾ ਮੁੱਦਾ ਹੀ ਮੇਨ ਮੁੱਦਾ ਸੀ, ਔਰ ਕੋਈ ਵੀ ਕੈਂਡੀਡੇਟ 13 ਦੇ 13 ਕੈਂਡੀਡੇਟ ਨੇ ਸਿਰਫ ਬੇਅਦਬੀਆਂ ਦੇ ਮੁੱਦੇ ਦੇ ਨੂੰ ਛੱਡ ਕੇ ਕੋਈ ਵੀ ਇੱਦਾਂ ਦਾ ਮੁੱਦਾ ਨਹੀਂ ਚੱਕਿਆ ਸੀਗਾ ਜਿਹਦੇ ਵਿੱਚ ਅਸੀਂ ਕਹੀਏ ਕਿ ਪੰਜਾਬ ਸਰਕਾਰ ਦੀ ਕੋਈ ਅਚੀਵਮੈਂਟ ਜਿਨ੍ਹਾਂ ਦੇ ਉੱਤੇ ਲੋਕਾਂ ਤੋਂ ਵੋਟ ਮੰਗਣ ਦੀ ਕੋਸ਼ਿਸ਼ ਵੀ ਕੀਤੀ ਗਈ। ਹੁਣ 2022 ਆ ਰਿਹਾ, 2022 ਦੇ ਵਿੱਚ ਪੋਲੀਟੀਕਲ ਸਿਚੁਏਸ਼ਨ ਪੰਜਾਬ ਦੀ ਇਹ ਸੀਗੀ ਹੁਣ ਤੱਕ ਕਿ ਅਕਾਲੀ ਦਲ ਵੰਡਿਆ ਹੋਇਆ ਸੀਗਾ, ਆਮ ਆਦਮੀ ਪਾਰਟੀ ਦਾ ਕੋਈ ਚਿਹਰਾ ਕੋਈ ਸੂਰਤ ਨਜ਼ਰ ਨਹੀਂ ਆ ਰਹੀ ਸੀਗੀ ਜੋ ਕਿ 2017 ਦੇ ਵਿੱਚ ਸੀਗਾ, ਔਰ ਕਾਂਗਰਸ ਦੀ ਵਿਨ ਵਿਨ ਸਿਚੁਏਸ਼ਨ ਜੀ ਲੱਗਦੀ ਸੀ, ਪਰ ਇਹ ਜਿਹੜੀ ਆਪਸੀ ਕਲਾ ਹੋ ਗਈ ਔਰ ਉਹਦੇ ਵਿੱਚ ਜੋ ਸਿਚੁਏਸ਼ਨ ਲੱਗ ਰਿਹਾ ਕਿ ਹੁਣ ਕੈਪਟਨ ਸਾਹਿਬ ਦੀ ਪਰਸੈਪਸ਼ਨ ਇਹ ਬਣ ਗਈ ਕਿ ਉਹ ਬਾਦਲਾਂ ਨਾਲ ਰਲੇ ਹੋਏ ਨੇ, ਔਰ ਉਹਨਾਂ ਨੇ ਜਾਣ ਬੁੱਝ ਕੇ ਡਰੱਗ ਦੇ ਮੁੱਦੇ 'ਤੇ, ਬੇਅਦਬੀ ਦੇ ਮੁੱਦੇ 'ਤੇ ਕੋਈ ਵੀ ਐਕਸ਼ਨ ਨਾ ਲੈਣ ਦਾ ਕਾਰਨ ਸਿਰਫ ਇਹ ਸੀਗਾ ਕਿ ਉਹਨਾਂ ਦਾ ਰਲੇ ਹੋਣਾ।
ਤੇ ਇੱਕ ਵਾਰ ਕਿਸੇ ਦੀ ਪਰਸੈਪਸ਼ਨ ਖਰਾਬ ਹੋ ਜਾਏ ਔਰ ਤੁਹਾਨੂੰ ਪਤਾ ਹੈ ਕਿ ਪੋਲੀਟਿਕਸ ਪਰਸੈਪਸ਼ਨ ਦਾ ਹੀ ਗੇਮ ਹੈ ਸਾਰਾ ਔਰ ਪਰਸੈਪਸ਼ਨ ਖਰਾਬ ਹੋਣ ਤੋਂ ਬਾਅਦ ਜੇ ਲੋਕਾਂ ਕੋਲ ਵੋਟ ਮੰਗਣ ਜਾਣਗੇ ਤੇ ਆਪਸੀ ਕਲਹਿ ਦੇ ਵਿੱਚ ਕੋਈ ਨਵਾਂ ਚਿਹਰਾ ਮੈਨੂੰ ਇਹ ਲੱਗਦਾ ਹੈ ਕਿ ਆਉਣਾ ਜ਼ਰੂਰੀ ਵੀ ਹੈਗਾ ਔਰ ਆਏਗਾ ਵੀ ਅੱਛਾ ਇਹ ਬਹੁਤ ਬਹੁਤ ਵੱਡਾ ਪੁਆਇੰਟ ਤੁਸੀਂ ਦਿੱਤਾ ਡਾਕਟਰ ਮਾਲਤੀ ਤੁਸੀਂ ਜਦੋਂ ਮੌਕੇ ਦੇ ਵਿੱਚ ਵੋਟਾਂ ਮੰਗੋਗੇ ਉਦੋਂ ਤੁਸੀਂ ਲੋਕ ਤੁਹਾਨੂੰ ਸਵਾਲ ਕਰਨਗੇ ਤੁਸੀਂ ਕਿਹਦੇ ਲਈ ਵੋਟਾਂ ਮੰਗ ਰਹੇ ਹੋ ਤੁਸੀਂ ਜਵਾਬ ਦੇਵੋਗੇ ਮੈਂ ਕਾਂਗਰਸ ਪਾਰਟੀ ਲਈ ਵੋਟਾਂ ਮੰਗ ਰਹੀ ਹਾਂ ਲੋਕਾਂ ਨੇ ਅਗਲਾ ਸਵਾਲ ਕਰਨਾ ਹੈ ਡਾਕਟਰ ਮਾਲਤੀ ਲੋਕਾਂ ਨੇ ਅਗਲਾ ਸਵਾਲ ਕਰਨਾ ਹੈ ਕਿ ਕਾਂਗਰਸ ਪਾਰਟੀ ਦੇ ਕਪਤਾਨ ਕੌਣ ਹੋਣਗੇ 2022 ਵਿੱਚ ਉਦੋਂ ਜਵਾਬ ਕੀ ਦੇਵੋਗੇ ਡਾਕਟਰ ਮਾਲਤੀ ਪਹਿਲਾਂ ਮੈਂ ਇਹ ਤੇ ਤੁਹਾਡੀ ਗੱਲ ਦਾ ਜ਼ਰੂਰ ਜਵਾਬ ਦੇਵਾਂਗੀ ਪਰ ਮੈਂ ਥੋੜਾ ਜਿਹਾ ਕੁਝ ਕਹਿਣਾ ਚਾਹੁੰਦੀ ਹਾਂ ਜਿਹੜਾ ਹੁਣੇ ਮੇਰੇ ਰਾਜੀਵ ਜੀ ਨੇ ਆਪਣੀ ਗੱਲ ਕੀਤੀ ਆ ਬਹੁਤ ਸਿਆਣੇ ਜਰਨਲਿਸਟ ਹੈਗੇ ਆ ਇਹਨਾਂ ਨੇ ਕਿਹਾ ਜੀ ਜੋ ਜੋ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਹੋਏ ਜਾਂ ਬਹਿਬਲ ਕਲਾਕਾਂਡ ਦੀ ਗੱਲ ਕੀਤੀ ਤਾਂ ਮੈਂ ਇਸ ਬਾਰੇ ਜ਼ਰੂਰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਖੁਦ ਪੰਜਾਬ ਵਿੱਚ ਰਹਿ ਰਹੇ ਹੋ ਔਰ ਜਲੰਧਰ ਵਿੱਚ ਰਹਿ ਰਹੇ ਹੈ ਤੁਹਾਨੂੰ ਇਹ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਕਿਸਾਨਾਂ ਦੀ ਹਾੜੀ ਦੀ ਫਸਲ ਸੋਨੀ ਦੀ ਫਸਲ ਇੰਨੀਆਂ ਫਸਲਾਂ ਜਿਹੜੀਆਂ ਕਿ ਇਹਨਾਂ ਦੇ ਕਾਲ ਦੇ ਵਿੱਚ ਆਈਆਂ ਸਾਰੇ ਬੜੇ ਆਰਾਮ ਦੇ ਨਾਲ ਹੋਈਆਂ ਇਹ ਤਾਂ ਸਿਰਫ ਹੁਣ ਕਹਿ ਲਓ ਵੀ ਜਿਹੜਾ ਕਾਲੇ ਕਾਨੂੰਨ ਬਣਿਆ ਉਸ ਕਰਕੇ ਜਿਹੜਾ ਕਿਸਾਨਾਂ ਦਾ ਰੌਲਾ ਪਿਆ ਪਰ ਫਿਰ ਵੀ ਪੰਜਾਬ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਸੀ ਐਮ ਸਾਹਿਬ ਨੇ ਆਣ ਦਿੱਤੀ ਜਿਹੜੀ ਨਸ਼ਾ ਦੀ ਇਹਨਾਂ ਨੇ ਗੱਲ ਕੀਤੀ ਵੀ ਨਸ਼ਾ ਖਤਮ ਕਰਾਂਗੇ ਉਹ ਵੀ ਤੁਸੀਂ ਅੱਜ ਦੀ ਫਿਗਰ ਲੈ ਲਓ ਤੇ ਜਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਉਦੋਂ ਦੀ ਫਿਗਰ ਲੈ ਲਓ ਫਿਗਰ ਛੱਡੋ ਜੀ ਫਿਗਰ ਛੱਡੋ ਜੀ ਇਹ ਬੰਦ ਲਫਾਫਾ ਰਿਪੋਰਟ ਪਈ ਆ ਸਵਾਲ ਹੁੰਦਾ ਡਾਕਟਰ ਮਾਲਤੀ ਮੈਂ ਪਲੀਜ਼ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ 70% ਜਿਹੜੀ ਹੈ ਉਹ ਪੂਰਾ ਕੰਟਰੋਲ ਹੋ ਚੁੱਕਾ ਹੈ ਨਸ਼ਾਬੰਦੀ ਦੇ ਉੱਪਰ ਸਾਡੇ ਕੋਲ ਇੰਟਰਨੈਸ਼ਨਲ ਬਾਰਡਰ ਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਜਿਹੜਾ ਕਿ ਮਾਫੀਆ ਦੇ ਅੰਡਰ ਕੰਟਰੋਲ ਹੁੰਦਾ ਸੀ ਨਾ ਉਹਨਾਂ ਦੇ ਉੱਪਰ ਵੀ ਕਾਫੀ ਹੱਦ ਤੱਕ ਜਿਹੜਾ ਹੈਗਾ ਉਹ ਆਪਣਾ ਕੰਟਰੋਲ ਕਰ ਦਿੱਤਾ ਗਿਆ ਹੁਣ ਮੈਂ ਗੱਲ ਕਰਨੀ ਆ ਜਿਹੜਾ ਕਿ ਮੇਨ ਲੋਕਾਂ ਦੀ ਭਾਵਨਾ ਨਾਲ ਜੁੜਿਆ ਹੋਇਆ ਮੁੱਦਾ ਹੈ ਬਹਿਬਲ ਕਲਾਂ ਦਾ ਤੇ ਕੋਟਕਪੂਰਾ ਗੋਲੀਕਾਂਡ ਦਾ ਦੇਖੋ ਇਹ ਇੱਕ ਇਹੋ ਜਿਹਾ ਮੰਦਭਾਗੀਆਂ ਘਟਨਾ ਹੋਈਆਂ ਜਿਨ੍ਹਾਂ ਨੇ ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਡਿਸਟਰਬ ਕੀਤਾ ਇਹ ਮੈਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਇਹ ਸਾਰੀ ਵੋਟ ਦੀ ਰਾਜਨੀਤੀ ਹੈ ਹੁਣੇ ਮੈਨੂੰ ਮੈਂ ਜਦੋਂ ਰਜੀਵ ਜੀ ਦੀ ਗੱਲ ਸੁਣ ਰਹੀ ਸੀ ਨਾ ਕਿ ਇਹਨਾਂ ਨੇ ਕਿਹਾ ਸੀਗਾ ਕਿ ਮੈਂ ਆਪਣੇ ਜਿਹੜੇ ਹੈਗੇ ਆ ਉਹਨਾਂ ਦੇ ਸੁਖਬੀਰ ਜੀ ਦੇ ਮਜੀਠੀਆ ਜੀ ਉਹਨਾਂ ਨੂੰ ਮੈਂ ਜੀ ਜਾਣਦੀ ਹਾਂ ਉਹਨਾਂ ਦੇ ਅਗੇਂਸਟ ਮੇਰੇ ਕੋਲ ਪ੍ਰੂਫ ਹੈਗੇ ਆ ਔਰ ਇਹ ਚੀਜ਼ਾਂ ਹੈਗੀਆਂ ਇੱਕ ਗੱਲ ਸੋਚੋ ਸਿੱਟ ਆਪਾਂ ਉੱਥੇ ਆਪਾਂ ਕਹੀਆ ਉਹਨਾਂ ਨੂੰ ਕਿਹਾ ਕਮੇਟੀ ਬਣਾਈ ਕਿ ਤੁਸੀਂ ਇਹਦੀ ਸਾਰੀ ਪੜਤਾਲ ਕਰੋ ਰਾਈਟ ਸਿੱਟ ਕਮੇਟੀ ਦਾ ਜੋ ਫੈਸਲਾ ਹੋਇਆ ਉਹ ਆਪਾਂ ਹਾਈ ਕੋਰਟ ਚ ਪੇਸ਼ ਕਰ ਦਿੱਤਾ ਅਗਰ ਹਾਈ ਕੋਰਟ ਨੇ ਉਹ ਫੈਸਲਾ ਰਿਜੈਕਟ ਕਰ ਦਿੱਤਾ ਤਾਂ ਤੁਸੀਂ ਦੱਸੋ ਕਿ ਸੀਐਮ ਸਾਹਿਬ ਹਾਈ ਕੋਰਟ ਦੇ ਫੈਸਲੇ ਨੂੰ ਚੈਲੰਜ ਕਰਕੇ ਉਹਨਾਂ ਨੂੰ ਸਜ਼ਾ ਦੇ ਬਦਲੇ ਦੀ ਰਾਜਨੀਤੀ ਕਰਨ ਜਦੋਂ ਉਹ ਕੇਸ ਸਿੱਟ ਕਮੇਟੀ ਉਹਨਾਂ ਦੇ ਉੱਪਰ ਜਿਹੜੇ ਬਲੇਮ ਲੱਗੇ ਆ ਜਾਂ ਜੋ ਨਾ ਉਸ ਵਕਤ ਸੀਐਮ ਸਾਹਿਬ ਨੇ ਕਹੇ ਸੀ ਉਹਨਾਂ ਦੇ ਖਿਲਾਫ ਕੋਈ ਪ੍ਰੂਫ ਨਹੀਂ ਮਿਲੇ ਤਾਂ ਹਾਊ ਹੀ ਕੈਨ ਗਿਵ ਦੈਟ ਯੂ ਨੋ ਚਲੋ ਡਾਕਟਰ ਮਾਲਤੀ ਡਾਕਟਰ ਮਾਲਤੀ ਸੀਐਮ ਸਾਹਿਬ ਡਾਕਟਰ ਮਾਲਤੀ ਸੁਣ ਲਓ ਪਲੀਜ਼ ਸੁਣ ਲਓ ਡਾਕਟਰ ਮਾਲਤੀ ਪਲੀਜ਼ ਸੁਣ ਲਓ ਡਾਕਟਰ ਮਾਲਤੀ ਜਿਹੜੀ ਇਹਨਾਂ ਨੇ ਜਲੰਧਰ ਦੀ ਪ੍ਰੈਸ ਕਾਨਫਰੰਸ ਦਾ ਜ਼ਿਕਰ ਕੀਤਾ ਨਾ ਉਸ ਤੋਂ ਇਲਾਵਾ ਚੰਡੀਗੜ੍ਹ ਵਿੱਚ ਵੀ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਬਾਦਲਾਂ ਨੂੰ ਅੰਦਰ ਕਿਵੇਂ ਦੇ ਦੇਵਾਂ ਜਦੋਂ ਮੇਰੇ ਕੋਲ ਸਬੂਤ ਨਹੀਂ ਹੈਗੇ ਫਿਰ ਚੋਣਾਂ ਤੋਂ ਪਹਿਲਾਂ ਇਹੋ ਜਿਹੇ ਵਾਅਦੇ ਕਿਉਂ ਕੀਤੇ ਸੀਗੇ ਚੋਣਾਂ ਤੋਂ ਪਹਿਲਾਂ ਇਹੋ ਜਿਹੇ ਵਾਅਦੇ ਕਿਉਂ ਕੀਤੇ ਸੀਗੇ ਪਲੀਜ਼ ਸੁਣੋ ਕੇਪੀ ਜੀ ਹੁਣ ਮੈਂ ਕੋਈ ਇਨਕੁਆਇਰੀ ਕਰਾਨੀ ਹੈ ਤੁਸੀਂ ਕੋਈ ਇਨਕੁਆਇਰੀ ਕਰਾਨੇ ਹੋ ਜਦੋਂ ਇਨਕੁਆਇਰੀ ਕਰਾਨੇ ਆ ਤਾਂ ਉਹ ਹਮੇਸ਼ਾ ਆਪਾਂ ਕਹਿੰਦੇ ਨਾ ਕਿ ਜਿਹਨੇ ਕਸੂਰ ਕੀਤਾ ਉਹਨਾਂ ਨੂੰ ਫੜਾਂਗੇ ਲੋਕਾਂ ਨੇ ਕਿਹਾ ਕਿ ਇਹਨਾਂ ਨੇ ਕੀਤੇ ਆ ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਨੂੰ ਨਹੀਂ ਛੱਡਾਂਗਾ ਪਰ ਜਦੋਂ ਇੱਕ ਸਿੱਟ ਕਮੇਟੀ ਬਣ ਗਈ ਉਹਨਾਂ ਨੇ ਪੂਰੀ ਤਰ੍ਹਾਂ ਪੜਤਾਲ ਕੀਤੀ ਆਪਣੇ ਸਾਰੇ ਕਾਗਜ਼ ਹਾਈ ਕੋਰਟ ਚ ਪੇਸ਼ ਕੀਤੇ ਦੂਜੇ ਪਰਸਨਸ ਨੇ ਆਪਣੇ ਪ੍ਰੂਫ ਦਿੱਤੇ ਕਿ ਦੇ ਆਰ ਨਾਟ ਇਨਵੋਲਵ ਇਨ ਦਿਸ ਕੇਸ ਦੈਨ ਪਲੀਜ਼ ਯੂ ਲੈਟ ਮੀ ਨੋ ਡਾਕਟਰ ਮਾਲਤੀ ਮੇਰੇ ਸਵਾਲ ਦਾ ਜਵਾਬ ਦਿਓ ਨਾ ਦਿਓ ਜਿਹੜੇ ਤੁਹਾਡੇ ਦੇ ਸਵਾਲ ਖੜੇ ਕਰਦੇ ਪਏ ਇਹਨਾਂ ਨੂੰ ਜਵਾਬ ਦੇ ਦਿਓ ਇਹਨਾਂ ਨੂੰ ਸੈਟੀਸਫਾਈ ਕਰ ਦਿਓ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਤੇ ਸਵਾਲ ਖੜੇ ਕਰਦੇ ਪਏ ਆ ਮੈਂ ਇਹੀ ਤਾਂ ਦੱਸ ਰਹੀ ਹਾਂ ਕਿ ਪੀਪਲ ਜਿਹੜੇ ਲੋਕ ਹੈ ਨਾ ਇਹ ਕਿਸੇ ਵੀ ਤਰੀਕੇ ਦੇ ਨਾਲ ਵੋਟਾਂ ਦੀ ਰਾਜਨੀਤੀ ਚਲੋ ਮੈਂ ਮੰਨ ਕੇ ਚੱਲਦਾ ਡਾਕਟਰ ਮਾਲਤੀ ਮੈਂ ਮੰਨ ਕੇ ਚੱਲਦਾ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਬੰਨੇ ਹੋਏ ਆ ਜਿਹੜੇ ਆ ਬਾਗੀ ਸੁਰਾਂ ਵਾਲੇ ਆ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਆ ਇਹੀ ਮੰਨ ਕੇ ਚੱਲਣਾ ਨਹੀਂ ਬਿਲਕੁਲ ਨਹੀਂ ਦੇਖੋ ਜਿਸ ਤਰ੍ਹਾਂ ਪੁਆਇੰਟ ਆਫ ਡਿਫਰੈਂਸ ਹੁੰਦਾ ਉਹਨਾਂ ਦੇ ਮਨ ਚੋਂ ਇਹ ਖਿਆਲ ਹੈ ਕਿ ਜਿਹੜਾ ਸਿੱਟ ਕਮੇਟੀ ਹੈ ਉਹਨੇ ਆਪਣੀ ਰਿਪੋਰਟ ਚੰਗੀ ਤਰ੍ਹਾਂ ਨਹੀਂ ਪੇਸ਼ ਕੀਤੀ ਚਲੋ ਠੀਕ ਹੈ ਡਾਕਟਰ ਮਾਲਤੀ ਵਾਪਸ ਆਉਂਗਾ ਅਰਜੀਵ ਜੀ ਮਸਲਾ ਕਮੇਟੀ ਦਾ ਜੀ ਕਮੇਟੀ ਨੇ ਚੰਗੀ ਤਰ੍ਹਾਂ ਜਾਂਚ ਪੜਤਾਲ ਨਹੀਂ ਕੀਤੀ ਕੈਪਟਨ ਸਾਹਿਬ ਦਾ ਕੋਈ ਰੋਲ ਨਹੀਂ ਹੈਗਾ ਅਰਜੀਵ ਜੀ ਆਪਾਂ ਗਲਤ ਪਰਸੈਪਸ਼ਨ ਬਣਾ ਰਹੇ ਹਾਂ ਅਰਜੀਵ ਜੀ
केपी सिंह जी, डॉक्टर मालती थापड़ बड़े सियाने लीडर ने, पर जो ड्रग के मुद्दे से जी हाई कोर्ट के थिट ने रिपोर्ट पेश की थी वो एक बंद लिफाफे दे विच पेश की थी, उस रिपोर्ट नू हाई कोर्ट ने रिजैक्ट नहीं किया रिजैक्ट करने की रिपोर्ट कह रहे हो सिट की बैबल कला से कोटकपूरे गोलीकांड की हैगी है वो बंद लिफाफा अज भी सरकार को पिया होया और तुहानू याद होएगा उस रिपोर्ट के उत्ते सिद्धू साहब ने उस रिपोर्ट नू लीक करन दी गल कीती सी और प्रेस कॉन्फ्रेंस करके उस रिपोर्ट दे विच मजीठिया साहब दा नाम और अगे इन्वेस्टिगेशन दी लोड़ है उस सिट दी रिपोर्ट दे विच ऐ लिखिया गया सीगा और यू कैन टेल यू नो तुसी पढ़ी ओ रिपोर्ट प्लीज। देखो मैं तुहानू ऐ कह रहा कि लिफाफा सरकार कोल गया, सवाल यही है कि वो बंद लिफाफा आज कल ही लेटर मार दिया। प्लीज रजीव जी ना वो लिफाफा तुसी पढ़िया एलिगेशन लग्या सीगा कि वो बंद लिफाफे की रिपोर्ट नू नवजोत सिंह सिद्धू उन्होंने क्यों रिवील किया पर वो लिफाफा अज तक बंद क्यों है, सवाल तो यही है कि वो बंद लिफाफा अज तक बंद क्यों। ठीक डॉक्टर मालती एक सवाल का जवाब दे दो, मैं ब्रेक लेनी है। बिक्रम मजीठिया ते बादल परिवार ए इन्हां दा कसूर कोई नहीं हैगा गा आज दी तरीक विच कोई कसूर नहीं, कांग्रेस ने मान दिया जी प्लीज कसूरवार मानते हो डॉक्टर मालती कसूरवार मानते हो तुसी कसूरवार मानते हो मजीठिया ते बादल परिवार नूं इस गल नूं मानदी है कि जो भी सिख कमेटी दी रिपोर्ट हाई कोर्ट विच पेश कीती गई उस विच की लिखिया होया सी कसूर सारा उस रिपोर्ट दा। चलो ठीक उस रिपोर्ट नो किने बनाया किने लीक आउट किता दिस वी कैनॉट क्वेश्चन यू नो। चलो ठीक है मैं एक छोटा ब्रेक ले लवा ब्रेक तो वापस आऊंगा। इस तो अलावा हिंदू ते दलित कार्ड भी खेडा जा रहा, दलित हिंदू भी हो सकता, दलित शब्द कहना चाहिए कि कहना चाहिए, यह सवाल अपने आप वड्डा है, मैं ग्रेज करदा इन्हां शब्दों तो, पर पंजाब की सियासत में जो इहो जिहे कार्ड खेडे जाण लग पैण तां उदों दा कोई मतलब हुंदा है, मतलब यह हुंदा है कि तुहानू असल मुद्दों के बारे असी दस नहीं सके गे, हुण असी ये कार्ड खेड के कुर्सी लैनी है तो वापस होना है, इस करके तो नहीं खेडे जा रहे, वापस आ रहे। एक बार फिर थोड़ा स्वागत करते हैं तो वड्डा सवाल एक पूछ रहे हैं कि पंजाब विच पए कलेश पिछे कांग्रेस का 2022 लई प्लान की है। तारनी साहब मैं पिछले सैगमेंट में तुहाडे कोल आया नहीं सीगा, कोई सर तीन मुद्दे तुसीं दस सकते हो जिन्हां दे आधार ते कांग्रेस नूं 2022 विच जाना चाहिए इलैक्शन लड़न दे लई, जिहड़े मुद्दे डिस्कस हो गए, एक तां किसानां दा कर्जा, एक बेअदबी दे नाल जुड़े हुए सारे मामले है, एक ड्रग का मुद्दा। तारनी साहब तुहानूं लगता कि तीन मुद्दे बेस्ट है कांग्रेस के लिए इलेक्शन में जाने के लिए जे इन्हां दा समस्या दा हल करदे आ? धानी साहब देखो अपना केपी जी ਤੁਸੀਂ ਮੈਨੂੰ ਗਲਤ ਕੁਐਸਚਨ ਪੁੱਛ ਰਹੇ ਆ, ਮੈਂ ਕਾਂਗਰਸ ਦੇ ਕਿਹੜੇ ਮੁੱਦਿਆਂ ਤੇ ਉਹਨਾਂ ਜਾਣਾ ਚਾਹੀਦਾ ਹੈ ਕਿਹੜਾ ਤੇ ਨਹੀਂ ਜਾਣਾ। ਮੈਂ ਕੋਸ਼ਿਸ਼ ਕਰਦਾ ਹਾਂ ਉਹਨੂੰ ਕਰੈਕਟ ਕਰ ਲਵਾਂ, ਧਾਨੀ ਸਾਹਿਬ ਮੈਂ ਕੋਸ਼ਿਸ਼ ਕਰਦਾ ਉਹਨੂੰ ਕਰੈਕਟ ਕਰ ਲਵਾਂ, ਜੇ ਇਹਨਾਂ ਤਿੰਨਾਂ ਵਿੱਚੋਂ ਕੋਈ ਮੁੱਦਾ ਹੱਲ ਨਹੀਂ ਕਰ ਪਾਉਂਦੀ ਕਾਂਗਰਸ ਤੇ ਅਕਾਲੀ ਦਲ ਇਹ ਕੋਵਿਡ ਨਿਯਮਾਂ ਤੋਂ ਬਾਅਦ ਜਿਹੜੀ ਥੋੜੀ ਬਹੁਤ ਖੁੱਲ ਮਿਲਦੀ ਹੈ ਕਿਹੜੇ ਮੁੱਦੇ ਤੇ ਧਰਨਾ ਮਾਰਨ ਜਾ ਰਿਹਾ? ਮੈਂ ਇੱਕ ਅਕਾਲੀ ਦਲ ਜੀ ਬਿਲਕੁਲ जवाब जो पंजाब दे विच वादे करके एह आए सी उन्हां सारिया ते असी जवाब मंगांगे केड़े केड़े ते किन्ना किन्ना करिया। धारनी साहब मैं तीन मुद्दे दी गल कीती है सर, तीन मुद्दे ज्यादा हाईलाइट हो रहे पंजाब च, अकाली दल नूं सर केड़ा मुद्दा पसंद है जिंदा जिंदा विरोध करना अकाली दल ने? बेअदबी नाल जुड़े मामले जां ड्रग वाला मामला, अकाली दल केड़े मुद्दे ते कांग्रेस पार्टी ते अटैक करेगा? सब तो पहले ते असीं इह करांगे कि पंजाब कांग्रेस ने जिहड़ी सियासत पिछले टाइम दे विच श्रोमणी अकाली दल नूं नीवा दिखाउण वास्ते कीती आ मोर्चे लाला पार्टी बनी है, धारी साहब इन्ना क्यों घबरा रहे हो तुसी? अकाली दल का बहुत पुराना इतिहास है। देखो केपी जी मैनूं बोलण दिओ,
ਬਰਗਾੜੀ ਮੁੱਦਾ, ਨਸ਼ੇ ਦਾ ਮੁੱਦਾ, ਕਿਸਾਨਾਂ ਦਾ ਮੁੱਦਾ, ਬਿਜਲੀ ਦਾ ਮੁੱਦਾ, ਪਾਣੀਆਂ ਦਾ ਮੁੱਦਾ, ਸਾਰੇ ਮੁੱਦੇ ਜਿਹੜੇ ਹੈਗੇ ਆ ਬਰਾਬਰ ਮੁੱਦੇ ਸੀ। ਦੇਖੋ ਇਹ ਮੁੱਦਿਆਂ ਦੀ ਜੜ ਕੌਣ ਸੀ? ਪ੍ਰਸ਼ਾਂਤ ਕਿਸ਼ੋਰ। ਅੱਜ ਪ੍ਰਸ਼ਾਂਤ ਕਿਸ਼ੋਰ ਜਿਹੜਾ ਆ ਗਿਆ ਚਾਲ ਮਾਰ ਗਿਆ। ਇਲਜ਼ਾਮ ਲਾਉਂਦੀ ਆਮ ਆਦਮੀ ਪਾਰਟੀ ਕਿ ਤੁਸੀਂ ਰਲੇ ਹੋਏ ਹੋ, ਇਹਨਾਂ ਗੱਲਾਂ ਕਰਕੇ ਇਲਜ਼ਾਮ ਲਾਉਂਦੀ ਆ। ਮੈਨੂੰ ਉਹਦਾ ਜਵਾਬ ਤਾਂ ਦੇਣ ਦਿਓ। ਬੋਲੋ ਬੋਲੋ ਬੋਲੋ। ਸਾਨੂੰ ਕਹਿੰਦੇ ਦੇਖੋ ਦੋ ਮੇਨ ਮੁੱਦਿਆਂ ਤੇ ਪੰਜਾਬ ਦੀ ਕਾਂਗਰਸ ਨੇ ਜਿਹੜਾ ਹੈਗਾ ਜਿਹਦੇ ਵਿੱਚ ਖਾਸ ਤੌਰ ਤੇ ਸਿੱਧੂ ਔਰ ਰੰਧਾਵਾ ਧੜਾ ਸੀ ਜਿਹੜਿਆਂ ਨੇ ਕੋਸ਼ਿਸ਼ ਕੀਤੀ ਕਿ ਬਾਦਲਾਂ ਨੂੰ ਬਦਨਾਮ ਕੀਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਜਾਵੇ। ਉਹ ਬਦਨਾਮੀ ਵਾਲੇ ਮੁੱਦੇ ਸੀ ਬਰਗਾੜੀ ਔਰ ਬਹਿਬਲ ਕਲਾਂ, ਜਿਹਦੇ ਤੇ ਅਸੀਂ ਇੱਕੋ ਗੱਲ ਕਹੀ ਕਿ ਜੇ ਅਸੀਂ ਇਹ ਕਰਾਈ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਦਾ ਕੱਖ ਨਾ ਰਹੇ, ਅਗਲੀ ਗੱਲ ਡਾਕਟਰ ਮਾਲਤੀ ਥਾਪੜ ਸਾਰੀ ਗੱਲ ਆਪ ਐਡਮਿਟ ਕਰ ਰਹੇ ਹੈਗੇ ਹੈ ਕਿ ਜਿਹੜਾ ਹੈਗਾ ਹਾਈ ਕੋਰਟ ਦੇ ਜਿਹੜਾ ਹੈਗਾ ਉਹਨਾਂ ਨੂੰ ਬਰੀ ਕਰਤਾ। ਦੂਜੀ ਗੱਲ ਅੱਜ ਪਾਸਕਰ ਸਾਹਿਬ ਨੇ ਜਿਹੜਾ ਮੁੱਦਾ ਚੱਕਣ ਦੀ ਕੋਸ਼ਿਸ਼ ਕੀਤੀ ਆ ਬਾਰ ਬਾਰ ਕੀਤੀ ਹੈਗੀ ਆ ਉਹ ਬੰਦਲ ਫਾਵੇ ਵਾਲੀ ਗੱਲ, ਹੁਣ ਇਸ ਤੇ ਪੋਲਿਟਿਕਸ ਨਵੀਂ ਸਟਾਰਟ ਕਰਾਉਣ ਦੀ ਕੋਸ਼ਿਸ਼। ਚਲੋ ਮੈਂ ਵਾਪਸ ਆਉਂਗਾ ਤੁਹਾਡੇ ਸਾਹਿਬ ਤੁਹਾਡੇ ਸਾਹਿਬ ਵਾਪਸ ਆਉਂਗਾ ਕਿਉਂਕਿ ਇਹ ਵੀ ਪਾਰਟ ਹੈਗੇ ਆ ਮੀਡੀਆ ਦੇ। ਕੱਲ ਨੂੰ ਜਦੋਂ ਇਹਦੇ ਤੇ ਵੀ ਜਿਹੜਾ ਹੈਗਾ ਆਪਣੇ ਮੂੰਹ ਦੇ ਅੱਗੇ ਜਿਹੜੀ ਕਾਂਗਰਸ ਗਿਰੂਗੀ ਇਸ ਦਾ ਵੀ ਰਿਜ਼ਲਟ ਜਿਹੜਾ ਹੈਗਾ ਉਹ ਆ ਜਾਏਗਾ। ਠੀਕ ਹੈ ਤੁਹਾਡੇ ਸਾਹਿਬ ਵਾਪਸ ਆਉਂਗਾ। ਕਾਂਗਰਸ ਦੀ ਫਿਕਰ ਨਾ ਕਰੋ ਪਲੀਜ਼। ਠੀਕ ਹੈ ਡਾਕਟਰ ਮਾਲਤੀ, ਮੈਂ ਡਾਕਟਰ ਮਾਲਤੀ ਆਉਂਗਾ। ਜਗਤਾਰ ਸਿੰਘ, ਜਿਹੜਾ ਜਗਤਾਰ ਸਿੰਘ ਜਿਹੜਾ ਇੱਕ ਅਸ਼ਵਨੀ ਸੇਖੜੀ ਹਰਾਂ ਨੇ ਮੁੱਦਾ ਚੱਕ ਲਿਆ, ਤੁਸੀਂ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਲਈ ਹੋਊਗੀ। ਇੱਕ ਸ਼ਮਸ਼ੇਰ ਸਿੰਘ ਦੁੱਲੋ, ਰਾਜਕੁਮਾਰ ਵੇਰਕਾ ਹਰਾਂ ਨੇ ਮੁੱਦਾ ਚੁੱਕਿਆ ਹੋਇਆ। ਇਹ ਸਰ ਇਹ ਕਾਰਡ ਹੈ ਪੰਜਾਬ ਵਿੱਚ ਚੱਲ ਸਕਦੇ ਆ ਜਗਤਾਰ ਸਿੰਘ ਜਿਹੜਾ, ਕਿਉਂਕਿ ਤੁਸੀਂ ਲੋਕ ਵੀ ਇਹਨਾਂ ਮੁੱਦਿਆਂ ਵਿੱਚ ਘਿਰ ਗਏ ਹੋ। ਦਲਿਤ CM ਬਣਾ ਦਿਉ, ਦਲਿਤ ਡਿਪਟੀ CM ਬਣਾ ਦਿਉ, ਦਲਿਤਾਂ ਦੀ ਸਮੱਸਿਆਵਾਂ ਦਾ ਹੱਲ ਡਿਪਟੀ CM ਬਣਨ ਨਾਲ ਹੋਊਗਾ। ਦੇਖੋ ਮੈਂ ਇਹਦਾ ਮਤਲਬ ਇਹ ਨਹੀਂ ਹੈ ਜੇ ਅਸੀਂ ਜਿਹੜੀ ਦਲਿਤਾਂ ਦੀ ਜਿਹੜੀ ਅੱਜ ਤੱਕ ਉਹਨਾਂ ਨੂੰ ਜਿਹੜਾ ਰੁਤਬਾ ਚਾਹੀਦਾ ਸੀਗਾ ਜਾਂ ਜਿੱਦਾਂ ਉਹਨਾਂ ਦੀ ਇਕਨੋਮਿਕ ਪ੍ਰੋਗਰੈਸ ਸਮਾਜ ਦੇ ਵਿੱਚ ਜਗ੍ਹਾ ਹੋਣੀ ਚਾਹੀਦੀ ਸੀ, ਜੇ ਉੱਥੇ ਤੱਕ ਅਜੇ ਉਹਨਾਂ ਨਹੀਂ ਵਿਕਾਸ ਹੋ ਸਕਿਆ, ਉਹਨਾਂ ਨਹੀਂ ਅਪਲਿਫਟਿੰਗ ਹੋ ਸਕੀ, ਅਸੀਂ ਉਸ ਗੱਲ ਨੂੰ ਹਾਈਲਾਈਟ ਕਰ ਰਹੇ ਹਾਂ ਤੇ ਉਹਨੂੰ ਕਰੈਕਟ ਕਰਨਾ ਚਾਹੁੰਦੇ ਹਾਂ, ਤਾਂ ਉਹਦਾ ਮਤਲਬ ਇਹ ਨਹੀਂ ਹੈ ਵੀ ਬਾਕੀ ਮੁੱਦੇ ਖਤਮ ਆ। ਮੈਨੂੰ ਆਹ 2 ਮਿੰਟ ਦੇ ਦਿਓ, ਮੈਨੂੰ ਪਿਛਲੀ ਵਾਰੀ ਵੀ ਨਹੀਂ ਟਾਈਮ ਮਿਲਿਆ ਹੈਗਾ। ਪਹਿਲੀ ਗੱਲ ਤਾਂ ਮੈਂ ਧਾਰਨੀ ਸਾਹਿਬ ਤੇ ਗੱਲ ਕਰ ਰਿਹਾ, ਕਾਬਲ ਵਕੀਲ ਇਹ ਕਹਿ ਰਿਹਾ ਕਿ ਉਹਦਾ ਵੀ ਕੱਖ ਨਾ ਰਹੇ, ਉਹਦਾ ਵੀ ਕੱਖ ਨਾ ਰਹੇ, ਦੋਸ਼ੀ ਨੂੰ ਬਚਾਉਣ ਦੀ ਸਾਜਿਸ਼ ਹੁੰਦੀ ਆ। ਡਾਕਟਰ ਮਾਲਤੀ ਥਾਪੜ ਦੇ ਰਹੇ ਆ, ਉਹ ਵਿੱਚ ਵਿੱਚ ਗੋਲ ਮੋਲ ਕਰਕੇ ਬਾਦਲਾਂ ਵਿਰੁੱਧ ਕੁਛ ਬੋਲੇ ਨੀ, ਮੈਨੂੰ ਕੋਈ ਝਿਜਕ ਨਹੀਂ ਹੈ। ਬਾਦਲ ਸਾਹਿਬ ਦੀ ਸਰਕਾਰ ਸੀ ਜਦੋਂ ਬੇਆਦਮੀ ਨੇ ਘਟਨਾਵਾਂ ਹੋਈਆਂ, 2 ਬੱਚਿਆਂ ਦਾ ਕਤਲ ਹੋਇਆ ਸਿੱਖਾਂ ਦਾ ਤੇ ਦਰਜਨਾਂ ਫੱਟੜ ਹੋਏ ਆ, ਕਿਹਦੇ ਹੁਕਮਾਂ ਨਾਲ ਹੋਇਆ? ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਸੀਗੇ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀਗੇ, ਇਹਨਾਂ ਨੇ ਡਿਨਾਈ ਥੋੜੀ ਕੀਤਾ ਕਿ ਸਾਡੇ ਹੁਕਮ ਨਹੀਂ ਸੀਗੇ। ਔਰ ਇਸ ਤੋਂ ਨੈਕਸਟ ਪ੍ਰੂਫ ਇਹ ਹੈਗਾ ਕਿ 2015 ਦੀਆਂ ਘਟਨਾਵਾਂ ਇਹਨਾਂ ਨੇ ਇਨਸਾਫ਼ ਹੀ ਨਹੀਂ ਦਿੱਤਾ, 2 ਸਾਲ ਬੈਠੇ ਰਹੇ ਆ ਇਹ ਬਿਲਕੁਲ ਹੀ। ਤੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ, ਇਹਨਾਂ ਨੇ 2 ਕਰਪਸ਼ਨ ਦੇ ਕੇਸ ਵਾਪਸ ਲਏ ਆ, ਇੰਪਰੂਵਮੈਂਟ ਟਰੱਸਟ ਘੁਟਾਲਾ ਅੰਮ੍ਰਿਤਸਰ, ਸਿਟੀ ਸੈਂਟਰ ਤੋਂ ਘੁਟਾਲਾ ਲੁਧਿਆਣਾ, ਜਿਹ ਚ 26 ਐਵੀਡੈਂਸ ਸੀਗੇ, ਕਲੀਅਰ ਕੱਟ ਹੋਰ ਵੀ ਹੈਗੇ ਵੀ ਰਲੇ ਹੋਏ ਆ ਇਹ। ਔਰ ਕਾਨੂੰਨ ਨੂੰ ਜਦੋਂ ਕੋਈ ਕਾਰਵਾਈ ਨਾ ਹੋਣ ਦੇਣੀ ਹੋਵੇ ਨਾ, ਵਕੀਲ ਚ ਲੈ ਰਹੇ ਤਾਂ ਫੈਸਲਾ ਦੂਜੇ ਪਾਸੇ ਹੋ ਜਾਂਦਾ, ਅਦਾਲਤਾਂ ਦਾ ਕੰਮ ਜਿਹੜਾ ਵਕੀਲਾਂ ਨਾਲ ਬਹਿਸ ਨਾਲ ਉਹਦੇ ਬੇਸ ਤੇ ਚੱਲਦਾ ਹੁੰਦਾ ਆ। ਤੇ ਬਾਕੀ ਜਿਹੜੀ ਆ, ਅਸੀਂ ਇਹ ਸਾਡਾ ਜਿਹੜਾ ਆ, ਅਸੀਂ ਪਿਛਲੀ ਵਾਰੀ ਵੀ ਕਿਹਾ ਸੀਗਾ ਕਿ ਡਿਪਟੀ CM ਅਸੀਂ ਦਲਿਤਾਂ ਚੋਂ ਬਣਾਵਾਂਗੇ, ਪੰਜਾਬ ਚ ਦਲਿਤਾਂ ਦੀ ਬਹੁਤ ਗਿਣਤੀ ਆ। ਔਰ ਤੁਸੀਂ KP ਸਿੰਘ ਜੀ ਪਿੰਡਾਂ ਚ ਜਾ ਕੇ ਦੇਖੋ, ਵੈਸੇ ਤਾਂ ਵੈਸੇ ਪਿੰਡਾਂ ਦਾ ਵਿਕਾਸ ਨਹੀਂ ਹੋਇਆ, ਪਰ ਜਿਹੜੀ ਸਾਈਡ ਤੇ ਦਲਿਤ ਰਹਿੰਦੇ ਆ ਬਹੁਤ ਗੰਦਗੀ ਹੈ, ਬਹੁਤ ਮਾੜੇ ਹਾਲਾਤਾਂ ਚ ਵਿਚਾਰੇ ਰਹਿ ਰਹੇ ਆ, ਕੋਈ ਇਨਕਮ ਦਾ ਸਾਧਨ ਨਹੀਂ ਹੈਗਾ, ਕੋਈ ਪੜ੍ਹਾਈ ਦਾ, ਸਰਕਾਰੀ ਸਕੂਲਾਂ ਦਾ ਇਹਨਾਂ ਨੇ ਸੁੱਤਿਆ ਨਾਸ ਕਰਤਾ ਹੈ, ਸਰਕਾਰਾਂ ਨੇ ਸਮੇਂ ਸਮੇਂ ਦੀ ਸਰਕਾਰਾਂ ਨੇ ਆਰਥਿਕ ਤੌਰ ਤੇ ਪੰਜਾਬ ਨੂੰ ਡੋਬ ਦਿੱਤਾ ਆ। ਜੋ ਧਾਰਨੀ ਸਾਹਿਬ ਦੀ ਪਾਰਟੀ ਸਰਕਾਰ ਚ ਕਰਦੀ ਸੀ ਨਾ, ਕੈਪਟਨ ਅਮਰਿੰਦਰ ਸਿੰਘ ਨੇ ਵੀ ਉਹੀ ਕੀਤਾ ਆ। ਠੀਕ ਹੈ, 1 ਕਰੋੜ ਦਾ ਖਰਚਾ ਹੋਣਾ ਅਗਲੇ 3-4-6 ਮਹੀਨੇ ਦੇ ਵਿੱਚ, ਜੋ ਇਹ ਬਿਲਕੁਲ ਹੀ ਜਿੱਦਾਂ ਕਹਿੰਦੇ ਮੇਰਾ ਮੈਂ ਬਾਦਲ ਸਾਹਿਬ ਸੁਖਬੀਰ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਉਣ ਦੇ, ਏਦਾਂ ਹੀ ਮੈਂ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਬਤੌਰ ਮੁੱਖ ਮੰਤਰੀ ਰਾਜ ਦੀ ਕਮਾਈ ਵੀ ਅਤਰ ਬੱਚੀ ਹੋ ਗਈ ਹੈ। ਠੀਕ ਹੈ, ਅਰਜੀਤ ਭਾਸਕਰ ਜੀ, ਇਹ 3 ਮੈਂਬਰੀ ਕਮੇਟੀ ਬਣਾਤੀ ਹੈ,
ਇਹ ਕਮੇਟੀ ਦੇ ਵਿਚਾਲੇ ਹਰੀਸ਼ ਰਾਵਤ ਦਾ ਪਲਾਨ ਤਾਂ ਪਹਿਲਾਂ ਚੱਲਦਾ ਪਿਆ ਸੀਗਾ, ਉਹਨਾਂ ਦੇ ਪਲਾਨ ਸਫਲ ਹੋ ਰਹੇ ਆ ਤੁਹਾਡੀ ਨਜ਼ਰ ਦੇ ਵਿੱਚ? ਇਹ 3 ਮੈਂਬਰੀ ਕਮੇਟੀ ਕੀ ਦੱਸੂਗੀ ਪੰਜਾਬ ਕਾਂਗਰਸ ਦੇ ਇਹਨਾਂ ਬਾਗੀ ਸੁਰਾਂ ਵਾਲੇ ਆਗੂਆਂ ਨੂੰ ਕਿ ਭਾਈ ਤੁਸੀਂ ਖਿਲਾਰਾ ਥੋੜ੍ਹਾ ਜਿਹਾ ਘੱਟ ਪਾਓ ਜਾਂ ਖਿਲਾਰਾ ਹੋਰ ਸੋਚ ਸਮਝ ਕੇ ਪਾਓ? ਅਸਲ ਵਿੱਚ ਕਹਾਣੀ ਕੀ ਹੈ? ਕਿਉਂਕਿ ਕੁਝ ਲੋਕ ਕਹਿ ਰਹੇ ਆ ਹਾਈਕਮਾਨ ਦੀ ਮੰਨਦੇ ਨਹੀਂ ਕੈਪਟਨ ਸਾਹਿਬ, ਅਤੇ ਹਾਈਕਮਾਨ ਵੀ ਬਹੁਤ ਔਖੀ ਹੈ, ਹਾਈਕਮਾਨ ਨੂੰ ਸਮਝ ਨਹੀਂ ਆ ਰਹੀ ਕੈਪਟਨ ਸਾਹਿਬ ਨੂੰ ਸਮਝਾਇਆ ਕਿਵੇਂ ਜਾਵੇ? ਜੋ ਸਿਚੁਏਸ਼ਨ ਕੇਪੀ ਜੀ 2017 ਦੇ ਵਿੱਚ ਸੀਗੀ, ਜਦ ਬਾਜਵਾ ਸਾਹਿਬ ਨੂੰ ਲਾ ਕੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ PPCC ਪ੍ਰਧਾਨ ਬਣਾਇਆ ਸੀਗਾ, ਉਸ ਟਾਈਮ ਦੀ ਗੱਲ ਇਹੀ ਸੀਗੀ ਕਿ ਹਾਈਕਮਾਨ ਕਾਂਗਰਸ ਦੀ ਬਹੁਤ ਵੀਕ ਹੈ। ਔਰ ਅੱਜ 4.5 ਸਾਲ ਬਾਅਦ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ ਕਿ ਕਿਉਂਕਿ ਕਾਂਗਰਸ ਦੀ ਹਾਈਕਮਾਨ ਵੀਕ ਹੈ, ਇਸ ਕਰਕੇ ਇਸ ਕਲੇਸ਼ ਦਾ ਕੋਈ ਹੱਲ ਨਹੀਂ ਨਿਕਲ ਰਿਹਾ, ਕਿਉਂਕਿ ਹਾਈਕਮਾਨ ਨੂੰ ਲੱਗਦਾ ਹੈ ਕਿ ਜੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਛੇੜਦੇ ਨੇ ਤਾਂ ਕਿਤੇ ਕਾਂਗਰਸ ਦਾ ਨੁਕਸਾਨ ਨਾ ਹੋ ਜਾਏ, ਜੇ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਜਾਂ ਹੋਰ ਬਾਗੀਆਂ ਨੂੰ ਹਵਾ ਦਿੰਦੇ ਨੇ ਜਾਂ ਉਹਨਾਂ ਨੂੰ ਬਾਹਰ ਕਰਦੇ ਨੇ ਤਾਂ ਵੀ ਕਾਂਗਰਸ ਦਾ ਨੁਕਸਾਨ ਨਾ ਹੋ ਜਾਏ। ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਦੇ ਹੋਣ ਵਾਲੇ ਨੁਕਸਾਨ ਦਾ ਆਂਕਲਨ ਕਰਨ ਤੋਂ ਬਾਅਦ ਹਾਈਕਮਾਨ ਕੋਈ ਫੈਸਲਾ ਲਏਗੀ। ਔਰ ਕਿਉਂਕਿ ਇਲੈਕਸ਼ਨ ਦੇ ਵਿੱਚ ਤਕਰੀਬਨ 7-8 ਮਹੀਨੇ ਹੋਰ ਹੈਗੇ ਆ, ਜੇ ਫਰਵਰੀ ਦੇ ਵਿੱਚ ਇਲੈਕਸ਼ਨ ਹੁੰਦੇ ਆ ਜੇ ਕੋਵਿਡ ਕਰਕੇ ਪੋਸਟਪੋਨ ਨਹੀਂ ਹੁੰਦੇ, ਤੇ ਹਜੇ 8 ਮਹੀਨੇ ਦੇ ਵਿੱਚ ਕੋਈ ਨਾ ਕੋਈ ਡਿਸੀਜਨ ਲੈਣਾ ਉਹ ਕਾਂਗਰਸ ਦੇ ਵਾਸਤੇ ਬੜਾ ਔਖਾ ਹੈ, ਕਿਉਂਕਿ ਇਹ ਵੀ ਲੱਗਦਾ ਹੈ ਕਿ ਸ਼ਾਇਦ ਕੈਪਟਨ ਸਾਹਿਬ ਨੂੰ ਅਗਰ ਉਹ ਛੇੜਦੇ ਨੇ ਤੇ ਉਹਨਾਂ ਦੇ ਨਾਲ ਕੋਈ ਹੋਰ ਕਾਂਗਰਸ ਦੇ ਮੰਤਰੀ ਜਾਂ ਵੱਡੇ MLA ਜਾਂ ਲੀਡਰ ਉਹਨਾਂ ਦੇ ਨਾਲ ਨਾ ਚਲੇ ਜਾਣ। ਪਰ ਮੈਨੂੰ ਇਹ ਲੱਗਦਾ ਇਹਦਾ ਫੈਸਲਾ ਕਾਂਗਰਸ ਅਜੀਬ ਜੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਅਜੀਬ ਜੀ, ਇਸ ਗੱਲ ਵਿੱਚ ਕਾਂਗਰਸੀ ਖੁਦ ਵੀ ਫਸੇ ਹੋਏ ਆ, ਉਹਨਾਂ ਨੂੰ ਸਮਝ ਨਹੀਂ ਆ ਰਹੀ ਪ੍ਰਤਾਪ ਬਾਜਵਾ ਦੇ ਮਗਰ ਤੁਰ ਪਈਏ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਰਹੀਏ ਜਾਂ ਨਵਜੋਤ ਸਿੰਘ ਸਿੱਧੂ ਵਾਲਾ ਧੜਾ ਜਿਹੜਾ ਉੱਧਰ ਸ਼ਿਫਟ ਮਾਰ ਲਈ, ਉਹਨਾਂ ਨੂੰ ਖੁਦ ਨਹੀਂ ਸਮਝ ਆ ਰਿਹਾ, ਬੜੇ ਕਨਫਿਊਜ਼ ਹੈ, ਉਹ ਇਸ ਕਰਕੇ ਸਮਾਈਲ ਦੇ ਦਿੰਦੇ ਆ ਸਰ ਜਦੋਂ ਇਹੋ ਜਿਹਾ ਸਵਾਲ ਹੁੰਦਾ। ਦੇਖੋ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਪੱਖ ਵਿੱਚ ਇੱਕ ਬਹੁਤ ਵੱਡੀ ਗੱਲ ਜਾਂਦੀ ਹੈ ਕਿ ਇਹ ਜਿਹੜੇ 5-7 ਵੱਡੇ ਬਾਗੀ ਹੈਗੇ ਆ, ਸੁਖਜਿੰਦਰ ਰੰਧਾਵਾ ਲੈ ਲਓ, ਚੰਨੀ ਲੈ ਲਓ, ਜਾਂ ਆਪਣੇ ਨਵਜੋਤ ਸਿੰਘ ਸਿੱਧੂ ਲੈ ਲਓ, ਜਾਂ ਪ੍ਰਤਾਪ ਸਿੰਘ ਬਾਜਵਾ ਲੈ ਲਓ, ਇਹ ਸਾਰੇ ਦੇ ਸਾਰੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਦਾਅਵੇਦਾਰ ਸਮਝਦੇ ਨੇ। ਔਰ ਇੱਦਾਂ ਦੇ ਹਾਲਾਤ ਵਿੱਚ ਜੇ ਮੁੱਖ ਮੰਤਰੀ ਕਿਸੇ ਇੱਕ ਨੂੰ ਬਣਾਉਣ ਦੀ ਗੱਲ ਹਾਈਕਮਾਨ ਕਰਦੀ ਹੈ ਤੇ ਇਹਨਾਂ 4-5 ਦੇ ਵਿੱਚ ਵੀ ਲੜਾਈ ਹੋ ਸਕਦੀ ਹੈ। ਤੋ ਇਹ ਕਾਂਗਰਸ ਹਾਈਕਮਾਨ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਉਸ ਤੋਂ ਪਹਿਲੇ ਕਿ ਇੱਕ ਬੰਦੇ ਦਾ ਐਲਾਨ ਕਰਦੇ ਨੇ, ਉਸ ਤੋਂ ਪਹਿਲੇ ਪੂਰਾ ਡੈਮੇਜ ਕੰਟਰੋਲ ਜਾਂ ਪੋਸੀਬਲ ਡੈਮੇਜ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਵਾਰ ਵਾਰ ਇਹ ਗੱਲ ਹੁੰਦੀ ਕਿ ਵੱਖ ਵੱਖ MLA ਨੂੰ ਬੁਲਾ ਕੇ ਗੱਲਬਾਤ ਕੀਤੀ ਜਾਏਗੀ, ਉਹਦਾ ਮਤਲਬ ਹੀ ਐਵੇਂ ਕਿ ਉਹਨਾਂ ਨੂੰ ਮੈਸੇਜ ਦਿੱਤਾ ਜਾਏਗਾ ਵੀ ਕਾਂਗਰਸ ਹਾਈਕਮਾਨ ਦਾ ਡਿਸੀਜ਼ਨ ਇਹ ਹੋਣ ਵਾਲਾ ਹੈ, ਉਸ ਤਰੀਕੇ ਨਾਲ ਆਪਣਾ ਰੁਖ ਤੈਅ ਕਰ ਲਓ। ਉਸ ਗੱਲ ਦੀ ਤਿਆਰੀ ਜਾਂ 3 ਮੈਂਬਰੀ ਕਮੇਟੀ ਵੀ ਉਹੀ ਕੁਛ ਕਰਨ ਵਾਲੀ। ਅੱਛਾ ਚਲੋ, ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਡਾਕਟਰ ਮਾਲਤੀ ਤੁਹਾਡੇ ਕੋਲ ਆਊਂਗਾ। ਕਲੇਸ਼ ਦਾ 2022 ਨਾਲ ਅਸਲ 'ਚ ਕਿਹੜਾ ਕਨੈਕਸ਼ਨ ਹੈਗਾ, ਉਹ ਕਨੈਕਸ਼ਨ ਤੁਹਾਨੂੰ ਥੋੜ੍ਹਾ ਸਮਝ ਆਉਣ ਲੱਗ ਪਿਆ ਹੋਊਗਾ। 3 ਸੈਗਮੈਂਟ ਦੇ ਵਿੱਚ ਬਹੁਤ ਚੀਜ਼ਾਂ ਕਲੀਅਰ ਹੋ ਗਈਆਂ, ਬਾਹਰ ਆ ਚੁੱਕੀਆਂ, ਅਸਲ ਕਲੇਸ਼ ਕੀ ਹੈਗਾ। ਵਾਪਸ ਆ ਰਿਹਾ। ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਬਾਗੀ ਵਾਹਨੇ ਕਾਂਗਰਸ ਦੇ ਕੀ ਨਿਸ਼ਾਨੇ? ਅਸੀਂ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ, ਪੰਜਾਬ 'ਚ ਪਏ ਕਲੇਸ਼ ਪਿੱਛੇ ਕਾਂਗਰਸ ਦਾ 2022 ਲਈ ਪਲਾਨ ਕੀ ਹੈ? ਡਾਕਟਰ ਮਾਲਤੀ, ਸਾਰਾ ਪਲਾਨ ਆ ਜਿਹੜਾ ਤਕਰੀਬਨ ਸਾਰਿਆਂ ਨੂੰ ਸਮਝ ਆ ਚੁੱਕਿਆ ਕਿ ਪਲਾਨ ਹੈਗਾ ਅਸਲ ਵਿੱਚ ਕਾਂਗਰਸ ਦਾ। ਡਾਕਟਰ ਮਾਲਤੀ, ਵੈਸੇ ਸਿਆਸਤਦਾਨਾਂ ਤੋਂ ਅੰਦਰਲੀ ਗੱਲ ਕਢਵਾਉਣੀ ਬੜੀ ਔਖੀ ਹੈ ਡਾਕਟਰ ਮਾਲਤੀ, ਕਿਉਂਕਿ ਪਤਾ ਨਹੀਂ ਕਿਹੜੇ ਮੌਕੇ 'ਤੇ ਉਹਨਾਂ ਨੇ ਕਿਹੜੀ ਗੱਲ ਕਹਿਣੀ। ਡਾਕਟਰ ਮਾਲਤੀ, ਆਪਾਂ ਸਾਰੀਆਂ ਗੱਲਾਂ ਛੱਡ ਦਿੰਦੇ ਹਾਂ, ਮਹਿਲਾ ਚਿਹਰਾ ਹੋਣਾ ਚਾਹੀਦਾ ਪੰਜਾਬ ਕਾਂਗਰਸ ਦਾ CM ਦੇ ਚਿਹਰੇ ਵਜੋਂ? ਡਾਕਟਰ ਮਾਲਤੀ ਉਹਦੇ ਲਈ ਤਿਆਰ ਬੈਠੇ ਆ। ਇੰਨੀ ਘਟੀਆ ਤੇ ਗੰਦੀ ਹੋ ਚੁੱਕੀ ਹੈ, ਮੈਨੂੰ ਬੜਾ ਕਈ ਵਾਰੀ ਦੁੱਖ ਆਉਂਦਾ ਕਿ ਮੈਂ ਕਿਵੇਂ ਇੱਥੇ ਜਿੰਦਾ ਰਹਿ ਰਹੀ ਹਾਂ। ਮੈਂ ਤੁਹਾਨੂੰ ਆਪਣੀ ਅੱਜ ਮਨ ਦੀ ਗੱਲ ਦੱਸਦੀ ਹਾਂ। ਜਦੋਂ ਮੈਂ ਪੋਲਿਟਿਕਸ ਵਿੱਚ ਆਈ ਸੀ ਨਾ, ਉਦੋਂ ਸਾਡਾ ਜ਼ਮੀਰ ਕਾਇਮ ਸੀ, ਅਸੀਂ ਕੁਰਸੀ ਦੀ ਸਿਆਸਤ ਨਹੀਂ ਕਰਦੇ ਸੀ। ਮੈਂ ਬੇਸ਼ੱਕ ਕੋਈ ਮੰਨੇ ਜਾਂ ਨਾ ਮੰਨੇ, ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਆਪਣੇ ਘਰੋਂ ਵੱਡੇ ਵੱਡੇ ਲੀਡਰ, PV ਨਰਸਿਮਹਾ ਰਾਓ ਜੀ ਕਹਿ ਲਓ, ਗਿਆਨੀ ਜੈਲ ਸਿੰਘ ਜੀ ਲੈ ਲਓ, ਮੈਂ ਕਿਹਦੇ ਨਾਮ ਰੱਖਦੇ ਸਾਂ, ਮੈਨੂੰ ਘਰੋਂ ਲੈ ਕੇ ਗਏ ਸੀ। ਐਂਡ ਆਈ ਵਾਜ਼ ਲੀਸਟ ਇੰਟਰਸਟਿਡ ਇਨ ਦੈਟ, ਯੂ ਨੋ। ਪਰ ਜਦੋਂ ਮੈਨੂੰ ਲੈ ਗਏ, ਮੈਨੂੰ ਟਿਕਟ ਮੰਗਣ ਲਈ ਕਿਤੇ ਜਾਣਾ ਨਹੀਂ ਪਿਆ ਸੀ। ਮੈਨੂੰ ਉਸ ਵਕਤ ਬਿਆਨ ਸਿੰਘ ਜੀ ਨੇ ਬੜੀ ਕਲੀਅਰਲੀ ਕਿਹਾ ਸੀ ਕਿ ਬੇਟਾ, ਤੇਰਾ ਸ਼ੇਅਰ ਜ਼ਰੂਰ ਮਿਲੇਗਾ ਔਰ ਤੈਨੂੰ ਘਰ ਬੈਠੇ ਮਿਲੇਗਾ।
चलो ये मैं ज्यादा अपने ते विस्तार नहीं कहती, जिहड़ी कांग्रेस पार्टी है ना जी, मैं तुहानू दसना चाहनी है कि एक पहला एक आइडियोलॉजी सी और ये कह लो कि इनू जिहड़ा ये बनी सी ना जदों इनू एक अंग्रेज ने बनाया सी, उस तों बाद सारा ये सिस्टम सैटअप होया, पर उस तों बाद इन्ना सोसाइटी जो चेंज हो गया, सारा सिनेरियो ही चेंज हो चुका है। मैं तुहानू फैक्ट दसना चाहनी है कि अज इन्नी सियासत गिर गई है, कोई भी पार्टी हो, चाहे आम आदमी, चाहे अकाली दल, चाहे कांग्रेस, चाहे जो भी होर कोई पार्टी हो, साडा जमीर इन्ना गिर चुका है कि ये सिर्फ असी हुण कुर्सी दी सियासत करते हैं। पॉलिटिक्स मीन पता की हुंदा सी, असी सर्व करना है, जस्ट टू अटेन पावर नहीं, और ना ही असी मनी। हुण किन्नू टिकट दिती जांदी है, जेड़ा कांग्रेस का कोई प्राइमरी मैंबर भी नहीं हैगा, अपने जेड़े जेड़े वादे किते आ उन्हां नूं पूरा करन लई संघर्ष तां करना ही है ना, चाहे ओह पार्टी दे खिलाफ होवे, चाहे लोकां विच बोल के होवे। जे मैं तुहानूं कहा कि मैं तुहानूं नौकरी देवांगा, जिन्हूं मैं नहीं दित्ती ਮੈਨੂੰ ਕਹਿੰਦੇ ਜੀ ਰਾਜੀਵ ਜੀ ਨੇ ਕਿਹਾ ਕਿ ਮੈਂ ਅਕਾਲੀ ਦਲ ਨੂੰ ਬੁਰਾ ਨਹੀਂ ਕਿਹਾ, ਮੈਂ ਬਾਦਲ ਸਾਹਿਬ ਦੇ ਖਿਲਾਫ ਕੁਛ ਨਹੀਂ ਕਿਹਾ, ਵੀ ਦੱਸੋ ਮੈਂ ਤਾਂ ਆਪਣੇ ਪਾਰਟੀ ਦੀ ਗੱਲ ਕਰਾਂ ਨਾ ਕਿ ਮੇਰੇ ਪਾਰਟੀ ਦਾ ਮਿਆਦ ਜਿਹੜਾ ਹੈ ਨਾ ਜੀ, ਉਹਨੂੰ ਸਾਨੂੰ ਉੱਚਾ ਚੱਕਣ ਦੀ ਜ਼ਰੂਰਤ ਹੈ। ਇਨਸਟੈਡ ਆਫ ਜੋ ਇੱਕ ਗੱਲ ਪਲੀਜ਼, ਜਿਹੜੀ ਆਪਾਂ ਕਹਿੰਦੇ ਨਾ ਕਿ ਦਲਿਤ ਚੀਫ ਮਿਨਿਸਟਰ ਬਣੇ ਜਾਂ ਹਿੰਦੂ ਬਣੇ ਜਾਂ ਉਹ ਬਣੇ, ਮੈਂ ਇਹ ਕਹਿੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਕਿੱਥੇ ਲੈ ਕੇ ਪਹੁੰਚੇ ਹੋਏ ਹਾਂ, ਅਸੀਂ ਕਿਵੇਂ ਜਾਤਾਂ ਪਾਤਾਂ ਦੇ ਵਿੱਚ ਆਪਣੇ ਆਪ ਨੂੰ ਵੰਡ ਲਿਆ, ਅਸੀਂ ਕਿਉਂ ਨਹੀਂ ਕਹਿੰਦੇ ਕਿ ਕੋਈ ਚੰਗਾ ਆਦਮੀ, ਇੰਟੈਲੀਜੈਂਟ ਪਰਸਨ, ਚਾਹੇ ਉਹ ਕਿਸੇ ਵੀ ਜਾਤ ਨਾਲ ਤਲਕ ਰੱਖਦਾ ਹੋਵੇ, ਚੀਫ ਮਿਨਿਸਟਰ ਬਣੇ। ਠੀਕ ਹੈ, ਡਾਕਟਰ ਮਾਲਤੀ, ਡਾਕਟਰ ਮਾਲਤੀ, ਤੁਸੀਂ ਸ਼ਮਸ਼ੇਰ ਸਿੰਘ ਦੁੱਲੋ, ਅਸ਼ਵਨੀ ਸੇਖੜੀ, ਰਾਜ ਕੁਮਾਰ ਵੇਰਕਾ, ਇਹਨਾਂ ਦੇ ਬਿਆਨਾਂ ਦੀ ਮੁਖਾਲਫਤ ਕਰਦੇ ਹੋ ਤੁਸੀਂ, ਇਹਦਾ ਮਤਲਬ ਮੈਂ ਸਮਝਾਂ? ਬਿਲਕੁਲ ਨਹੀਂ, ਮੈਂ ਇਹ ਗੱਲ ਕਹਿ ਰਹੀ ਹਾਂ ਕਿ ਮੈਂ ਬਿਲਕੁਲ ਹਰ ਇੱਕ ਜਾਤੀ ਨੂੰ, ਹਰ ਇੱਕ ਧਰਮ ਨੂੰ, ਇਹ ਨਹੀਂ ਕਿ ਅਸੀਂ ਵੰਡ ਕੇ ਦੇਣਾ, ਪਰ ਹਰ ਇੱਕ ਨੂੰ ਉਹਨਾਂ ਦਾ ਸ਼ੇਅਰ ਤਾਂ ਦੇਣਾ। ਚਲੋ ਚਲੋ ਠੀਕ ਹੈ ਡਾਕਟਰ ਮਾਲਤੀ, ਡਾਕਟਰ ਮਾਲਤੀ ਠੀਕ ਹੈ ਡਾਕਟਰ ਮਾਲਤੀ, ਠੀਕ ਹੈ ਡਾਕਟਰ ਮਾਲਤੀ, ਮੈਂ ਇੱਕ ਇੱਕ ਦੇ ਕੇ ਇਹਨਾਂ ਦਾ ਵੀ ਲੈਣਾ, ਬਾਕੀ ਪਾਰਟੀਆਂ ਦਾ ਵੀ ਲੈਣਾ। ਹਾਂ ਅਮਰਜੀਤ ਸਿੰਘ ਧਾਰਨੀ ਬੋਲੋ। ਹਾਂਜੀ ਹਾਂਜੀ ਹਾਂਜੀ, ਦੇਖੋ ਜਿੱਥੋਂ ਤੱਕ ਡਾਕਟਰ ਮਾਲਤੀ ਦਾ ਗੱਲ ਹੈਗੀ ਆ, ਬਿਲਕੁਲ ਉਹ ਬੜੇ ਸ਼ਰੀਫ ਪੋਲੀਟੀਸ਼ੀਅਨ ਹੈਗੇ ਆ ਔਰ ਉਹ ਬੜੀ ਵਧੀਆ ਸਹੀ ਗੱਲ ਕਰਦੇ ਹੈਗੇ ਆ। ਦੇਖੋ ਕਾਂਗਰਸ ਦੇ ਵਿੱਚ ਅੱਗੇ ਸਿਨਿਓਰਿਟੀ ਦੇਖੀ ਜਾਂਦੀ ਸੀ ਔਰ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਸੀ, ਲਾਇਲਟੀ ਦੇਖੀ ਜਾਂਦੀ ਸੀ, ਇਹਦੀ ਕੁਰਬਾਨੀ ਆ। ਦੇਖੋ ਕੈਪਟਨ ਸਾਹਿਬ ਜਿਹੜੇ ਹੈਗੇ ਆ, ਅਕਾਲੀ ਦਲ ਡੈਮੋਕਰੈਟਿਕ ਦੇ ਵਿੱਚੋਂ ਆ ਕੇ ਇਹਨਾਂ ਦੇ ਪ੍ਰਧਾਨ ਬਣ ਗਏ ਔਰ ਇਹਨਾਂ ਦੇ ਜਿਹੜੇ ਹੈਗੇ ਆ ਚੀਫ ਮਿਨਿਸਟਰ ਬਣ ਗਏ ਜਿੱਤੂ ਸਾਹਿਬ। ਠੀਕ ਹੈ ਡਾਕਟਰ ਮਾਲਤੀ ਸਾਹਿਬ, ਬੀਜੇਪੀ ਦੇ ਵਿੱਚੋਂ ਆ ਕੇ ਜਿਹੜੇ ਹੈਗੇ ਆ ਇਹ ਸੀਨੀਅਰ ਮੰਤਰੀ ਬਣ ਗਏ। ਸੋ ਕਾਂਗਰਸ ਦੇ ਵਿੱਚ ਅੱਜ ਜਿਹੜੇ ਇਹਨਾਂ ਦੇ ਮੰਤਰੀ ਹੈਗੇ ਆ ਉਹਨਾਂ ਦੀ ਹਾਰ। ਠੀਕ ਹੈ, ਤੁਹਾਡੀ ਆਵਾਜ਼ ਕੱਟ ਰਹੀ ਹੈ। ਤਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਇੱਕ ਮਿੰਟ ਡਾਕਟਰ ਮਾਲਤੀ, ਡਾਕਟਰ ਮਾਲਤੀ, ਇੱਕ ਮਿੰਟ ਪਲੀਜ਼, ਡਾਕਟਰ ਮਾਲਤੀ, ਇੱਕ ਮਿੰਟ ਪਲੀਜ਼, ਡਾਕਟਰ ਮਾਲਤੀ, ਇੱਕ ਮਿੰਟ। ਜਗਤਾਰ ਸਿੰਘ ਏੜਾ, ਬਾਦਲ ਸਾਹਿਬ ਵੀ ਪਹਿਲਾਂ ਕਾਂਗਰਸ ਸੀ। ਠੀਕ ਠੀਕ ਠੀਕ, ਸਾਰੇ ਦਾਗੀ ਮੰਤਰੀ ਹੈਗੇ ਆ ਜੀ, ਚਲ ਔਰ ਆਪਣੀ ਆਪਣੀ ਸ਼ਾਖ ਬਚਾਉਂਦੇ ਫਿਰਦੇ ਆ। ਅੱਛਾ, ਦਾਗੀ ਮੰਤਰੀ ਹੈ, ਦਾਗੀ ਮੰਤਰੀ ਕਹਿ ਰਹੇ ਹੋ ਤਾਰੇ ਸਾਹਿਬ, ਦਾਗੀ ਕਹਿ ਰਹੇ ਹੋ, ਤਾਰੇ ਸਾਹਿਬ ਦਾਗੀ ਕਹਿ ਰਹੇ ਹੋ, ਦਾਗੀ ਮਤਲਬ ਤਾਰਨੀ ਸਾਹਿਬ ਤੱਕ ਆਵਾਜ਼ ਨਹੀਂ ਜਾ ਰਹੀ। ਮੈਂ ਵਾਪਸ ਆਊਂਗਾ। ਸੰਘੜਾ ਸਾਹਿਬ, ਸੰਘੜਾ ਸਾਹਿਬ, ਅਕਾਲੀ ਦਲ ਵਿੱਚ ਵੀ ਆਪਦਾ ਰੱਫੜ ਹੈਗਾ, ਤੁਹਾਡੀ ਪਾਰਟੀ ਵਿੱਚ ਵੀ ਆਪਦਾ ਰੱਫੜ ਹੈਗਾ, ਕਾਂਗਰਸ ਵਿੱਚ ਵੀ ਹੈਗਾ, ਬੀਜੇਪੀ ਦਾ ਹਜੇ ਪਤਾ ਕੁਛ ਨਹੀਂ ਉਹ, ਕਿਉਂਕਿ ਹੋਰ ਤਰ੍ਹਾਂ ਦੀ ਸਿਆਸਤ ਕਰਦੀ ਪਈ ਹੈ। ਬੀਜੇਪੀ ਕਦੇ ਆਉਂਦੀ ਹੈ ਡਿਬੇਟ 'ਚ, ਕਦੇ ਨਹੀਂ ਆਉਂਦੀ, ਉਹ ਮੁੱਦਾ ਦੇਖਦੀ ਹੈ ਵੀ ਸਾਡੇ ਸੂਟ ਕਰਦਾ ਕਿ ਨਹੀਂ ਕਰਦਾ। ਸੰਘੜਾ ਸਾਹਿਬ, ਇਹ ਕਲੇਸ਼ ਸਾਰੇ ਤੁਸੀਂ ਆਪਦੇ ਮੁਕਾਉਂਦੇ ਰਹੋਗੇ ਜਾਂ ਪੰਜਾਬ ਦਾ ਜਿਹੜਾ ਅਰਥਚਾਰਾ ਹੈ ਜਾਂ ਪੰਜਾਬ ਦੀ ਜਵਾਨੀ ਹੈ ਜਿਹੜੀ ਬੇਰੁਜ਼ਗਾਰ ਫਿਰਦੀ, ਉਹਦੀ ਵੀ ਗੱਲ ਕਰੋਗੇ ਕਦੇ? ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਮਾਲਤੀ ਦਾ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਜ਼ਮੀਰ ਦੀ ਗੱਲ ਕੀਤੀ, ਗੱਲ ਸਹੀ ਹੈ ਇਹਨਾਂ ਦੀ। ਸਾਡੇ ਵੀ ਜਲੰਧਰ ਦੇ ਜਿਹੜੇ ਪੁਰਾਣੇ ਕਾਂਗਰਸੀ ਹੁੰਦੇ ਸੀ, ਕੰਮ ਭਾਵੇਂ ਇੱਧਰ ਉੱਧਰ ਹੋ ਜਾਵੇ ਪਰ ਜ਼ਮੀਰ ਜਾਗਦੀ ਸੀ, ਅੱਜ ਕੱਲ੍ਹ ਤਾਂ ਕਿਸੇ ਦੀ ਜਾਗਦੀ ਨਹੀਂ ਹੈ। ਬਹੁਤ ਮਿਹਰਬਾਨੀ ਡਾਕਟਰ ਮਾਲਤੀ,
ਸੱਚ ਬੋਲਣ ਲਈ ਸੈਕੰਡ ਪੋਰਸ਼ਨ ਚ ਜਿਹੜਾ ਇਹਨਾਂ ਨੇ ਕਿਹਾ ਕਿ ਪਾਰਟੀ ਵੀ ਵਿਚਾਉਣੀ ਤੇ ਪੰਜਾਬ ਵੀ ਵਿਚਾਉਣਾ ਉਹਨੂੰ ਥੋੜੀ ਜਿਹਾ ਥਾ ਮੈਡਮ ਅਮੈਂਡ ਕਰ ਲਓ ਤੁਸੀਂ ਇਹ ਕਹੋ ਕਿ ਪਾਰਟੀ ਵੀ ਵਿਚਾਉਣੀ ਹੈ ਪੰਜਾਬ ਨੂੰ ਬਚਾਉਣ ਦਾ ਨਾਂ ਲੈ ਕੇ ਕੁਰਸੀ ਵੀ ਵਿਚਾਉਣੀ ਹੈ ਪਰ ਤੁਸੀਂ ਹੁਣ ਬਚਣੀ ਨਹੀਂ ਹੈ ਕਿਉਂਕਿ ਨਾ ਤਾਂ ਇਹਨਾਂ ਨੇ ਰੁਜ਼ਗਾਰ ਦਿੱਤਾ ਬੱਚਿਆਂ ਨੂੰ ਘਰ ਘਰ ਨਾ ਨਸ਼ਾ ਖਤਮ ਕੀਤਾ ਨਾ ਕਰਪਸ਼ਨ ਖਤਮ ਕੀਤੀ ਨਾ ਬਹਿਬਲ ਕਲਾਂ ਗੋਲੀਕਾਂਡ ਦੇ ਬੱਚਿਆਂ ਦੇ ਜਿਹੜੇ ਕਤਲ ਹੋਏ ਆ ਉਹਦੇ ਮਾਮਲੇ ਚ ਇਨਸਾਫ ਦਿੱਤਾ ਆ ਨਾ ਹੋਰ ਮਤਲਬ ਕੋਈ ਵੀ ਜਿਹੜਾ ਇੱਕ ਵੀ ਕੰਮ ਕਾਂਗਰਸ ਨੇ ਪੂਰਾ ਨਹੀਂ ਕੀਤਾ ਔਰ ਕਰਪਸ਼ਨ ਜ਼ੋਰਾਂ ਤੇ ਰਹੀ ਹੈ ਜਿਹੜੀ ਧਾਰਨੀ ਸਾਹਿਬ ਨੇ ਕਿਹਾ ਦਾਗੀ ਮੰਤਰੀ ਦਾਗੀ ਬਹੁਤ ਛੋਟਾ ਲਫ਼ਜ਼ ਹੈ ਤੁਹਾਡੇ ਆਪਣਾ ਧਾਰਨੀ ਸਾਹਿਬ ਤੁਹਾਡੀ ਸਰਕਾਰ ਚ 10 ਸਾਲ ਰੱਜ ਕੇ ਲੁੱਟਿਆ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵੀ ਡਿਸਪ੍ਰਪੋਰਸ਼ਨੇਟ ਐਸਾ ਕੇਸ ਨਹੀਂ ਬਣਾਇਆ ਕਿਸੇ ਵੀ ਮੰਤਰੀ ਤੇ ਇਸੇ ਤਰ੍ਹਾਂ ਇਹਨਾਂ ਨੇ ਹੁਣ ਆਪਣਿਆਂ ਤੇ ਵੀ ਨਹੀਂ ਬਣਾਉਣਾ ਕਿਉਂਕਿ ਉਹ ਮਾਫੀਆ ਰਾਜ ਦਾ ਸੇਮ ਚੱਲ ਰਿਹਾ ਨਾ ਘਰ ਭਰ ਲਏ ਆ ਬਹੁਤ ਬੰਦਿਆਂ ਨੇ ਪਰ ਫਿਰ ਵੀ ਕੁਛ ਬੰਦੇ ਪਿੱਛੋਂ ਠੀਕ ਨੇ ਕੁਛ ਬੰਦੇ ਠੀਕ ਨੇ ਮੈਂ ਆਮ ਆਦਮੀ ਪਾਰਟੀ ਦਾ ਸਿਪਾਹੀ ਹੋ ਕੇ ਵੀ ਕਹਿ ਰਿਹਾ ਸਾਰੀਆਂ ਪਾਰਟੀਆਂ ਦੇ ਅਜੇ ਵੀ ਕੁਛ ਬੰਦੇ ਠੀਕ ਹੈਗੇ ਆ ਬਟ ਇਹ ਆ ਵੀ ਦਿਲੋਂ ਪੰਜਾਬ ਬਚਾਉਣ ਦੀ ਗੱਲ ਕਰੋ ਜਿਹਨੇ ਵੀ ਕਰਨੀ ਹੈ ਉਹ ਇਹ ਜਿਹੜੀ ਕਾਂਗਰਸ ਦੀ ਮੌਜੂਦਾ ਲੜਾਈ ਆ ਉਹ ਸਿਰਫ ਤੇ ਸਿਰਫ ਅਰਜੀ ਭਾਸਕਰ ਜੀ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ ਆਪਾਂ ਡਿਬੇਟ ਸਮਾਪਤ ਕਰਨੀ ਹੈ ਜਿਹੜੇ ਜਿਨ੍ਹਾਂ ਨੂੰ ਅਸੀਂ ਬਾਗੀ ਕਹਿ ਰਹੇ ਹਾਂ ਡਾਕਟਰ ਮਾਲਤੀ ਕਹਿੰਦੇ ਆ ਡਿਫਰੈਂਸ ਆਫ ਓਪੀਨੀਅਨ ਹੈ ਅਰਜੀ ਭਾਸਕਰ ਜੀ ਇਹਨਾਂ ਦਾ ਮੁੱਦਾ ਪੰਜਾਬ ਹੈਗਾ ਜਾਂ ਸਿਰਫ ਸੋਸ਼ਲ ਮੀਡੀਆ ਤੇ ਐਕਟਿਵ ਹੋ ਕੇ ਮੀਡੀਆ ਸਾਹਮਣੇ ਬਿਆਨ ਦੇ ਕੇ ਆਪਦੇ ਆਪ ਨੂੰ ਚਮਕਾਉਣ ਵਿੱਚ ਲੱਗੇ ਹੋਏ ਅਰਜੀ ਭਾਸਕਰ ਜੀ ਦੇਖੋ ਦੁੱਖ ਦੀ ਗੱਲ ਹੈਗੀ ਹੈ ਭਾਵੇਂ ਜਿਹਨਾਂ ਨੂੰ ਤੁਸੀਂ ਬਾਗੀ ਕਹਿ ਰਹੇ ਹੋ ਉਹ ਇੱਕ ਵੀ ਹਜੇ ਪੰਜਾਬ ਦੇ ਮੁੱਦਿਆਂ ਦੀ ਗੱਲ ਯਾਨੀ ਚਲੋ ਬਹਿਬਲ ਕਲਾਂ ਗੋਲੀਕਾਂਡ ਦੀ ਗੱਲ ਕਰੀਏ ਜਾਂ ਫਿਰ ਡਰੱਗ ਦੇ ਮੁੱਦੇ ਦੇ ਉੱਤੇ ਪੋਲੀਟੀਸ਼ੀਅਨਸ ਨੂੰ ਸਜ਼ਾ ਦੇਣ ਦੀ ਗੱਲ ਕਰੀਏ ਇਹਦੇ ਵਿੱਚ ਪੰਜਾਬ ਦੇ ਆਮ ਜਨਤਾ ਦਾ ਕੋਈ ਲੈਣਾ ਦੇਣਾ ਨਹੀਂ ਹੈ ਬਿਜਲੀ ਪਾਣੀ ਸੜਕ ਪੁੱਲ ਜਾਂ ਹੋਰ ਡਿਵੈਲਪਮੈਂਟ ਦੀ ਗੱਲ ਕਰੀਏ ਜਾਂ ਆਮ ਜਨਤਾ ਨੂੰ ਕੀ ਰਿਆਇਤ ਜਾਂ ਕੀ ਫੈਸਿਲਿਟੀ ਵਧਾਈ ਹੈ 4.5 ਸਾਲ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਉਹਨਾਂ ਮੁੱਦਿਆਂ ਦਾ ਜ਼ਿਕਰ ਕੋਈ ਪੋਲੀਟੀਕਲ ਪਾਰਟੀ ਨਹੀਂ ਕਰ ਰਹੀ ਭਾਵੇਂ ਹੁਣ ਬਿਜਲੀ ਦੇ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਨੇ ਇੱਕ ਅੰਦੋਲਨ ਜਿਹਾ ਜ਼ਰੂਰ ਛੇੜਿਆ ਸੀਗਾ ਪਰ ਉਹਦੇ ਉੱਤੇ ਅੱਜ ਫੈਸਲਾ ਲੈ ਲਿਆ ਕਾਂਗਰਸ ਨੇ ਕਿ ਬਿਜਲੀ ਥੋੜ੍ਹੀ ਸਸਤੀ ਕਰਤੀ ਹੁਣ ਆਖਰੀ ਦੇ 6-7 ਮਹੀਨਿਆਂ ਵਾਸਤੇ ਇੱਦਾਂ ਦੇ ਫੈਸਲੇ ਲੈ ਕੇ ਲੋਕਾਂ ਨੂੰ ਖੁਸ਼ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਸ ਤੋਂ ਲੋਕ ਖੁਸ਼ ਹੋ ਜਾਣ ਲੋਕਾਂ ਨੇ ਆਪਣਾ ਮਨ ਬਣਾਇਆ ਹੋਇਆ ਹੈ ਕਿ ਉਹ ਕਿਹੜੀ ਪੋਲੀਟੀਕਲ ਪਾਰਟੀ ਨੂੰ ਵੋਟ ਦੇਣਾ ਚਾਹੁੰਦੇ ਨੇ ਪਰ ਜਿਹੜਾ ਇਹ ਘਮਾਸਾਨ ਮਚਿਆ ਹੋਇਆ ਡਿਫਰੈਂਟ ਪੋਲੀਟੀਕਲ ਕਿਉਂਕਿ ਆਮ ਆਦਮੀ ਪਾਰਟੀ ਚਲੋ ਇਹਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਕੁਝ ਵਧੀਆ ਬੰਦੇ ਵੀ ਹੈਗੇ ਆ ਪਰ ਇਹਨਾਂ ਦੇ ਜਿਹੜੇ ਹਾਈ ਕਮਾਂਡ ਦੇ ਡਿਸੀਜ਼ਨ ਹੁੰਦੇ ਆ ਉਹ ਇਹਨਾਂ ਦੇ ਆਪਣੇ ਲੀਡਰਾਂ ਨੂੰ ਨਹੀਂ ਪਸੰਦ ਆਉਂਦੇ ਔਰ ਆਮ ਆਦਮੀ ਪਾਰਟੀ ਦੇ ਬਾਰੇ 'ਚ ਇਹ ਕਿਹਾ ਜਾਂਦਾ ਹੈ ਕਿ ਜੋ ਬਹੁਤ ਸਿਆਣਾ ਹੁੰਦਾ ਹੁਣ ਜਗਤਾਰ ਸੰਘੇੜਾ ਜੀ ਬਹੁਤ ਸਿਆਣੇ ਬੰਦੇ ਹੈਗੇ ਆ ਔਰ ਸਿਆਣੇ ਬੰਦਿਆਂ ਨੂੰ ਪਾਰਟੀ ਤੋਂ ਦੂਰ ਕੀਤਾ ਜਾਂਦਾ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਚਾਹੇ ਕੰਵਰ ਸੰਧੂ ਉਹਨਾਂ ਦੀ ਗੱਲ ਲੈ ਲਓ ਜਾਂ ਫਿਰ ਸੁਖਪਾਲ ਖਹਿਰਾ ਉਹਨਾਂ ਜਿਹੜੇ ਸਹੀ ਮੁੱਦੇ ਚੱਕਦੇ ਸੀਗੇ ਅੱਜ ਉਹ ਪਾਰਟੀ ਤੋਂ ਬਾਹਰ ਬੈਠੇ ਮੈਨੂੰ ਇਹ ਕਹਿਣ 'ਚ ਕੋਈ ਗਰੇਜ਼ ਨਹੀਂ ਸੰਘੇੜਾ ਸਾਹਿਬ ਵੀ ਪਾਰਟੀ ਟਿਕਟ ਦੇ ਦਾਅਵੇਦਾਰ ਸੀਗੇ ਕਿਸੇ ਵੇਲੇ ਕਹਿਣ 'ਚ ਕੋਈ ਗਰੇਜ਼ ਨਹੀਂ ਹੈਗਾ ਸੰਘੇੜਾ ਸਾਹਮਣੇ ਬੈਠੇ ਨਕੋਦਰ ਤੋਂ ਇੱਕ ਵਾਰ ਟਿਕਟ ਵੀ ਮਿਲ ਚੁੱਕੀ ਸੀਗੀ ਇੱਕ ਤਰੀਕੇ ਨਾਲ ਔਰ ਜਿਸ ਤਰੀਕੇ ਨਾਲ ਸੰਘੇੜਾ ਸਾਹਿਬ ਸਿਆਣੇ ਨੇ ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੀ ਕੁ ਦੇਰ ਵਾਸਤੇ ਇਹਨਾਂ ਦੀ ਜਗ੍ਹਾ ਰਹੀ ਈਵਨ ਕਿ ਡਾਕਟਰ ਮਾਲਤੀ ਨੂੰ ਵੀ ਦਿੱਲੀ ਈਵਨ ਕਿ ਡਾਕਟਰ ਮਾਲਤੀ ਨੂੰ ਵੀ ਦਿੱਲੀ ਜਾਣਾ ਪਿਆ ਸੀਗਾ ਅੱਜ ਬਲੇ ਟਰਾਈ ਕਰਦੇ ਡਾਕਟਰ ਮਾਲਤੀ ਰਜੀਵ ਜੀ ਇਦਾਂ ਦੀ ਕੋਈ ਗੱਲ ਨਹੀਂ ਹੈ ਬੋਲੋ ਬੋਲੋ ਰਜੀਵ ਜੀ ਬੋਲੋ ਬੋਲੋ ਸਿਆਣੇ ਬੰਦੇ ਬਹੁਤ ਦੇਰ ਤੱਕ ਜਾਂ ਆਪ ਨਹੀਂ ਟਿਕਦੇ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਪਾਰਟੀ ਨਹੀਂ ਉਹਨਾਂ ਨੂੰ ਟਿਕਣ ਦਿੰਦੀ ਇਸ ਕਰਕੇ ਮੈਨੂੰ ਤੁਹਾਡਾ ਖਤਰਾ ਲੱਗਦਾ ਹੈ ਕਿ ਕਿਤੇ ਇਹ ਨਹੀਂ ਕਿ ਤੁਸੀਂ ਸਿਆਣੇ ਬੰਦੇ ਹੋ ਇਸ ਗੱਲ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਕਿ ਤੁਸੀਂ ਬਹੁਤ ਸਿਆਣੇ ਬੰਦੇ ਹੋ ਪਰ ਕਿਉਂਕਿ ਸਿਆਣੇ ਹੁੰਦੇ ਹੋ ਹੈਗੇ ਹੋ ਇਸ ਕਰਕੇ ਖਤਰਾ ਲੱਗਦਾ ਕਿ ਪਾਰਟੀ ਬਾਰੇ ਜਾਂਦੇ ਨਹੀਂ ਫਿਕਰ ਨਾ ਕਰੋ ਤੁਸੀਂ ਸਾਡੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਸਾਡੀ ਪ੍ਰੋਬਲਮ ਇਹ ਹੈ ਦਿਲਤਾਰ ਸਿੰਘੜਾ ਜੀ ਕੋਈ ਬੰਦਾ ਆ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕੋ ਇੱਕ ਜਿਹੜੇ ਸਾਰੀ ਚੀਜ਼ਾਂ ਨੂੰ ਵਧੀਆ ਤਰੀਕੇ ਨਾਲ ਜਾਣਦੇ ਆ ਉਹਨਾਂ ਦੇ ਨਾਲ ਨੂੰ ਹੀ ਸਾਰੇ ਬੰਦੇ ਪਾਰਟੀ ਸ਼ਾਮਲ ਹੋਏ ਹੋਏ ਦਿਲਤਾਰ ਦਿਲਤਾਰ ਸਿੰਘੜਾ ਜੀ ਵੀ ਮਜਬੂਰੀ ਆ ਟਿਕਟ ਦਿੱਤੀ ਗਈ ਭਾਸਕਰ ਜੀ ਜਿਨ੍ਹਾਂ ਦਾ ਲਿਸਟ 'ਚ ਨਾਂ ਵੀ ਨਹੀਂ ਸੀ ਔਰ ਉਹਨਾਂ ਦੇ ਕਰਪਸ਼ਨ ਦੇ ਦਾਗ ਲੱਗੇ ਹੋਏ ਸੀਗੇ ਪਰ ਐਕਚੁਅਲੀ ਟਿਕਟ ਉਹਨਾਂ ਨੂੰ ਹੀ ਮਿਲੀ ਗਲਤੀਆਂ ਜੀ ਕਈ ਵਾਰੀ ਹੋ ਜਾਂਦੀਆਂ ਆ ਚਲੋ ਜਗਤਾਰ ਸਿੰਘੜਾ ਜੀ ਤੁਸੀਂ ਸਾਰੇ ਇਸ ਮੁੱਦੇ ਤੇ ਨਾਂ ਵੀ ਬੋਲੋਗੇ ਤਾਂ ਵੀ ਮੈਂ ਵੈਲਕਮ ਕਰਦਾ ਨਾਂ ਵੀ ਬੋਲੋਗੇ ਤਾਂ ਵੀ ਵੈਲਕਮ ਕਰਦਾ ਤੁਹਾਡੀ ਮਜਬੂਰੀ ਨਹੀਂ ਬੋਲ ਸਕਦੇ ਹਾਂ ਡਾਕਟਰ ਮਾਲਤੀ ਫਟਾਫਟ ਪਲੀਜ਼ ਲਾਸਟ ਦੇ ਵਿੱਚ ਹਾਂ ਬੋਲੋ ਕੇਪੀ ਜੀ ਲਾਸਟ ਵਿੱਚ ਮੈਂ ਇੱਕ ਕਹਿਣਾ ਚਾਹਨੀ ਆ ਦੇਖੋ ਇਨਰਿਸਪੈਕਟਿਵ ਆਫ ਦੀ ਪਾਰਟੀ ਮੇਰਾ ਇੱਕ ਮੈਸੇਜ ਹੈ ਸਾਰੇ ਪਾਰਟੀ ਦੇ ਲੋਕਾਂ ਨੂੰ ਚਾਹੇ ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੀ ਹਾਂ ਕਿ ਵੀ ਸ਼ੁਡ ਆਲ ਵਰਕ ਫਾਰ ਪੰਜਾਬ ਦੇ ਵੈਲਫੇਅਰ ਦੀ ਅਸੀਂ ਕੰਮ ਕਰੀਏ ਆਪਣੇ ਪੋਲਿਟਿਕਸ ਨੂੰ ਬਿਜ਼ਨਸ ਨਾ ਬਣਾਈਏ ਆਪਣੇ ਜ਼ਮੀਰ ਨੂੰ ਖਤਮ ਨਾ ਕਰੀਏ ਆਪਣਾ ਜਿਹੜਾ ਕਰੈਕਟਰ ਹੈ ਨਾ ਉਹਨੂੰ ਅਸੀਂ ਬੁਲੰਦ ਰੱਖੀਏ ਔਰ ਪੋਲਿਟਿਕਸ ਦਾ ਮਤਲਬ ਸਮਝੀਏ
ਕਿ ਪੋਲਿਟਿਕਸ ਮੀਨਸ ਟੂ ਸਰਵ, ਚਾਹੇ ਉਹ ਕਿਸੇ ਵੀ ਪਾਰਟੀ ਦੇ ਵਿੱਚ ਹੋਣ। ਔਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦੀ ਹਾਂ ਕਿ 2022 ਦੇ ਵਿੱਚ ਫਿਰ ਮੈਂ ਇੱਕ ਸਾਰਿਆਂ ਨੂੰ ਗੱਲ ਦੱਸਣਾ ਚਾਹੁੰਦੀ ਹਾਂ, ਕਾਂਗਰਸ ਇੱਕ ਵਾਰੀ ਫਿਰ ਆਏਗੀ ਔਰ ਕੈਪਟਨ ਅਮਰਿੰਦਰ ਜੀ ਚੀਫ ਮਿਨਿਸਟਰ ਬਣਨਗੇ ਔਰ ਫਿਰ ਪੰਜਾਬ ਜਿਹੜਾ ਅੱਗੇ ਉੱਨਤੀ ਦੇ ਅਲੀਹਾ ਚ ਜਾਏਗਾ। ਅੱਛਾ, ਇਹ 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 ਜਿਹੜੇ ਜਿਹੜੇ ਬਾਗੀ ਸੁਰਾਂ ਵਾਲੇ ਹੈਗੇ ਜਿਹਨਾਂ ਨੂੰ ਤੁਸੀਂ ਬਾਗੀ ਨਹੀਂ ਕਹਿੰਦੇਗੇ, ਇਹਨਾਂ ਦਾ ਕੁਝ ਨਹੀਂ ਹੋਊਗਾ, ਕੈਪਟਨ ਅਮਰਿੰਦਰ ਸਿੰਘ ਹੀ ਅਗਵਾਈ ਕਰਨਗੇ। ਦੇਖੋ ਇਹਨਾਂ ਦਾ ਆਪਣੇ ਜਿਹੜੇ ਇਹਨਾਂ ਨੂੰ ਬਿਠਾ ਕੇ ਇਹਨਾਂ ਦੀਆਂ ਪ੍ਰੋਬਲਮ ਸੋਲਵ ਕੀਤੀਆਂ ਜਾਣਗੀਆਂ, ਇਹਨਾਂ ਦੇ ਜਿਹੜੇ ਮੁੱਦੇ ਹੈ ਉਹਨਾਂ ਨੂੰ ਠੀਕ ਕੀਤਾ ਜਾਏਗਾ। ਜਿਹੜੀ 3 ਮੈਂਬਰੀ ਕਮੇਟੀ ਬਣੀ ਹੈ ਉਹਨੇ ਆ ਕੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਸ਼ਾਂਤ ਕਰਨਾ ਹੈ, ਪਾਰਟੀ ਲੈਵਲ ਤੇ ਇਹਨਾਂ ਲਈ ਸਾਰੀਆਂ ਗੱਲਾਂ ਕਰਨੀਆਂ ਕੀਤੀਆਂ। ਠੀਕ ਹੈ ਮਿਸਟਰ ਧਾਰਨੀ, ਹਾਂ ਫਟਾਫਟ ਬੋਲੋ ਪਲੀਜ਼। ਇਹ ਤਾਂ ਬਸ ਇੱਕੋ ਡਾਕਟਰ ਸਾਹਿਬ ਨੂੰ ਗੱਲ ਕਹਿਣਾ ਕਿ ਦਿਲ ਬਹਿਲਾਣੇ ਕੇ ਲਈ ਗਾਲਿਬ ਖਿਆਲ ਅੱਛਾ ਹੈ। ਦੂਜੀ ਗੱਲ ਇਹ ਜਦੋਂ ਉੱਪਰ ਤੋਂ ਆਊਗੀ ਨਾ ਪਾਰਟੀ ਤਾਂ ਇੱਕ ਆਈਏ ਆਫਿਸਰ ਨੂੰ ਜਿਹੜਾ ਮੀਟੂ ਵਰਗੇ ਜਿਹੜੇ ਹੈਗੇ ਮੁੱਦੇ ਉਹ ਵੀ ਛੁਪ ਜਾਣਗੇ, ਜਿਹੜੇ ਐਡੇ ਐਡੇ ਬੜੇ ਬੜੇ ਗਵਰਨ ਹੈਗੇ ਉਹ ਵੀ ਛੁਪ ਜਾਣਗੇ ਔਰ ਉਸ ਤੋਂ ਬਾਅਦ ਕਾਂਗਰਸ ਫੇਰ ਆ ਜੂਗੀ। ਵਾਹ ਵਾਹ ਕਿਆ ਬਾਤ। ਚਲੋ ਠੀਕ, ਅਰਜੀ ਭਾਸਕਰ ਜੀ ਪਲੀਜ਼ ਡਾਕਟਰ ਮਾਲਤੀ, ਡਾਕਟਰ ਮਾਲਤੀ ਅਰਜੀ ਭਾਸਕਰ ਜੀ ਆਖਰੀ ਸਵਾਲ ਆਖਰੀ ਸਵਾਲ ਠੀਕ ਹੈ ਡਾਕਟਰ ਮਾਲਤੀ ਪਲੀਜ਼ ਅਰਜੀ ਭਾਸਕਰ ਜੀ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਚਾਹੁੰਦਾ। ਕਾਂਗਰਸ ਦਾ ਪਲਾਨ ਸਿਰਫ ਇਹੀ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਬਚਾਉਣਾ, ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਆਉਣਾ, ਇਹੀ ਪਲਾਨ ਹੈ ਜਾਂ ਤੁਹਾਨੂੰ ਕੋਈ ਹੋਰ ਸਮਝ ਆਇਆ ਪੂਰੀ ਡਿਬੇਟ ਦੇ ਵਿੱਚ? ਮੈਂ ਤੋਂ ਡਿਫਰ ਕਰਦਾ, ਜੇ ਇਹ ਪਲਾਨ ਹੁੰਦਾ ਤੇ ਇਹ ਜਿਹੜੇ ਬਾਗੀਆਂ ਦੇ ਸੁਰਾਂ ਨੂੰ ਇੰਨੀ ਆਵਾਜ਼ ਦਿੱਤੀ ਗਈ ਹੈ ਔਰ ਇੱਕ ਤੋਂ ਇੱਕ ਜੁੜਦੇ ਗਏ ਲੋਕੀ, ਅੱਜ ਅਸੀਂ 12-15 ਦੀ ਗੱਲ ਕਰਦੇ ਹਾਂ MLA, ਤੇ ਇਹ ਕੋਈ ਏਦਾਂ ਦਾ ਪਲਾਨ ਨਹੀਂ ਹੈ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਸਟਰੈਂਥਨ ਕਰਨ ਦੀ ਗੱਲ ਹੋਏ। ਇਹ ਜਿੱਦਾਂ ਜਿੱਦਾਂ ਇਹ ਸੰਖਿਆ ਵੱਧਦੀ ਰਹੇਗੀ ਉਹਨਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਕਮਜ਼ੋਰ ਹੋਣਗੇ ਤੇ ਹਜੇ ਬੜੇ ਕੁਐਸਚਨ ਮਾਰਕ ਹੈਗੇ ਆ ਕਿ 2022 ਦੀ ਲੜਾਈ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਲੜੀ ਜਾਏਗੀ ਜਾਂ ਨਹੀਂ। ਪੰਜਾਬ ਦੇ ਮੁੱਦੇ ਲਈ ਤੋਂ ਲੈ ਜਾਣਗੇ ਕੁੱਲ ਮਿਲਾ ਕੇ, ਮੈਂ ਸਮਝਾ ਅਰਜੀ ਭਾਸਕਰ ਉਹ ਆਲਰੇਡੀ ਲਏ ਹੋਏ ਜੀ, ਲੀਡ ਤੇ ਹੈ ਹੀ ਕਿੱਥੇ ਪੰਜਾਬ ਦੇ ਮੁੱਦੇ ਰਹਿਣਗੇ। ਪੰਜਾਬ ਦੇ ਮੁੱਦੇ ਕੇਪੀ ਸਿੰਘ ਜੀ ਅਸੀਂ ਉਠਾਵਾਂਗੇ, ਪੰਜਾਬ ਦੇ ਮੁੱਦੇ, ਪੰਜਾਬ ਨੂੰ ਜਿਹੜੇ ਵੀ ਬਚਾਉਣਾ ਆ ਆਮ ਆਦਮੀ ਪਾਰਟੀ ਨੂੰ ਜੁਆਇਨ ਕਰੇ, ਅਸੀਂ ਪੰਜਾਬ ਨੂੰ ਸੁਧਾਰਾਂਗੇ, ਇਹ ਲਈਆ ਕੀਤਾ ਹੋਇਆ ਸੀ। ਠੀਕ, ਬਹੁਤ ਧੰਨਵਾਦ ਜਗਤਾਰ ਸਿੰਘ ਜਿਹੜਾ ਤੁਹਾਡਾ, ਡਾਕਟਰ ਮਾਲਤੀ ਥਾਪਾ ਤੁਹਾਡਾ ਬਹੁਤ ਧੰਨਵਾਦ, ਅਰਜੀਤ ਭਾਸਕਰ ਤੁਹਾਡਾ ਬਹੁਤ ਧੰਨਵਾਦ, ਅਮਰਦੀਪ ਸਿੰਘ ਧਾਰਨੀ ਤੁਹਾਡਾ ਬਹੁਤ ਧੰਨਵਾਦ, ਸਾਰੇ ਮਹਾਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਘੱਟ ਹੁੰਦਾ ਡਿਬੇਟ ਦੇ ਵਿੱਚ, ਕਈ ਵਾਰੀ ਸੱਚੀਆਂ ਗੱਲਾਂ ਬਾਹਰ ਨਿਕਲਦੀਆਂ ਹੈਗੀਆਂ, ਪੋਲੀਟੀਸ਼ਨ ਸੱਚੀਆਂ ਗੱਲਾਂ ਘੱਟ ਕਰਦੇ ਆ, ਅੱਜ ਕੁਝ ਸੱਚੀਆਂ ਗੱਲਾਂ ਬਾਹਰ ਆਈਆਂ, ਪਰ ਇਹ ਪੂਰਾ ਸੱਚ ਪੰਜਾਬ ਦੇ ਲਈ ਰਾਦ ਸਿਰਾ ਹੈ ਜਾਂ ਨਹੀਂ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਵੇਗਾ ਕਿ ਨਹੀਂ ਲੈ ਕੇ ਜਾਵੇਗਾ। ਇਹ ਸਾਰੇ ਆਪਦੀਆਂ ਕੁਰਸੀਆਂ ਬਚਾਉਣ ਲਈ ਲੜਦੇ ਪਏ ਆ ਜਾਂ ਪੰਜਾਬ ਲਈ ਲੜਦੇ ਪਏ ਆ, ਇਹ ਫੈਸਲਾ ਤੁਹਾਡੇ ਹੱਥ ਹੈ, ਕਿਉਂਕਿ ਵੋਟਾਂ ਤੁਸੀਂ ਪਾਉਣੀਆਂ, ਤੁਸੀਂ ਸੋਚ ਸਮਝ ਕੇ ਪਾਈਓ ਕੌਣ ਤੁਹਾਡੇ ਲਈ ਲੜਦਾ ਪਿਆ, ਕੌਣ ਕੁਰਸੀ ਲਈ ਲੜਦਾ ਪਿਆ, ਕੌਣ ਪੰਜਾਬ ਹਿਤੈਸ਼ੀ ਹੈ ਅਤੇ ਕੌਣ ਪੰਜਾਬ ਵਿਰੋਧੀ ਹੈ। ਬਹੁਤ ਧੰਨਵਾਦ।